ठंड पाती हूँ, मैं ठंड पाती हूँ। किवें ठंड पाती? अच्छे अच्छे का काम है। अच्छा जी। सर सलाम अलैकुम। वालेकुम सलाम। हर इलाके तो नान है अल्लाह की रहमत नाल। के शक है? आ जेड़े इलाके तुसी तब्दील होके आए हो, एवे तो नहीं निकले? तेन याद है भी अपना सन 1977 विच 77 दी गल है, जदों मैं मकान बदलिया पहली बारी। तुसी नहीं बदलिया? क्यों? तुसी अपने नाल दे मकान च वड़ गए सी, उन्होंने कहा तुहाडा मकान नाल दा है तां बदलिया सी तुसी। आप कह रहे, आप कह रहे। ਕਹਿੰਦੀ ਜਦੋਂ ਤੂੰ SHO ਹੋਏਗਾ ਤੇਰੇ ਨਾਲ ਫਸ ਜਾਣਾ। ਕਹਿ ਭਾਬੀ ਕਹਿੰਦੀ ਅੱਗੇ ਬਕਵਾਸ ਕਿਆ ਕਰਨਾ, ਮੈਂ ਤੇਰੀ ਕਰਨਾ ਇੱਜ਼ਤ। ਤੂੰ ਕੋਈ ਮੁਖਬਰ ਆਦਮੀ, ਮੁਖਬਰ ਹੁੰਦਾ ਕੀਮਤੀ ਪੁਲਿਸ ਲਈ ਹੈ। ਤੈਨੂੰ ਕੋਈ ਨੀ ਪਤਾ ਵੀ ਤੇਰੀ ਕਦਰਾਂ ਕੀ ਹੈ, ਤੇਰੀ ਸ਼ਾਨਾ ਕੀ ਹੈ। ਚੱਲ ਝੂਠ ਪਿਆ ਬੋਲਦਾ ਏ। ਓ ਚੱਲ ਛੱਡ ਪਰ ਅੱਗੇ ਪੇ ਗੱਲ ਕਰ। ਹਾਂ ਉਹ ਬੋਲਦਾ ਕਿਉਂ ਨਹੀਂ? ਸਰ ਮੇਰੀ ਤਰੱਕੀ ਕਰ ਦਿਓ ਜਾਂ ਮੇਰੀ ਨੌਕਰੀ ਘਰ ਚ ਲਾ ਦਿਓ। ਖਰਚ ਕੀ ਕਰਸੇ? ਕੀ ਕਰਸੇ? ਭਾਬੀ ਦੇ ਕੰਮ। ਮੈਂ ਚੱਲਣਾ ਤੇਰੀ ਇੱਜ਼ਤ ਕਰਨਾ, ਤੈਨੂੰ ਪਤਾ ਕੋਈ ਨਹੀਂ ਹੈ ਸਾਡੇ ਕੋਲ ਪਾਕਿਸਤਾਨ ਚ ਸੁੰਘਣ ਵਾਲੇ ਕੁੱਤੇ ਕੋਈ ਨਹੀਂ। ਅੱਛਾ ਇਹ ਸੁਣ ਕੇ ਦੱਸਦਾ ਮੁਜਰਮ ਕਿਦੇ? मेरे कान में चलती पई है कि जो मैं ना उसी तो मुंडा रख लिए। तू मेरा साथी है, तू मेरे पुलिस मुकाबले मेरे अगे मरना है। अल्लाह रहम करे। अरे अब परली मौज ठीक कर लो। क्यों है? 5 मिनट पीछे है। तू बड़े टाइम से नहीं छड़ांगा। कौनी? आज नहीं छड़ांगा। चुको अपनी तकड़ियां, बड़े मकान मेरा बेला करो। भाई जी गल सुन। ओ जनाब तुसी इथे खलोते हो। हां जी। क्यों खलो जनाब? पीछे पुलिस आउण दई जे। हैं? ए पुलिस ही अन्नी दे नलके लगे होए ने। मेनू ए नहीं पता जनाब, मेरा मकान बेला करो। 35 रुपया किराया 3 महीने दा ओ लेना। ओ नहीं देण दे। जे मैं तन्नू कहा 10,000 रुपया एडवांस दे, ओ तू 5 दे के को मेनू चक्कर देण दे। तेनू पता कोई नहीं तू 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 के लुके आई ना। तेनू पता को है? पता के शर्म आया है? ओ तेरे को गैरत है? तू क्यों के ना तू तू ए तू मेरा मकान आशिक भाई एडी सख्ती नहीं करी जांदी यार। सख्ती वाली गल कोई नहीं, असि रोजे रखन तो बैठे, तैनू ये किराया नहीं देंगे। किन्ना किराया? 35 रुपया महीने का। 1700 परसों पहुंच जाएगा। किन्ना रह गया? 1800। 1700 पहुंच जाएगा अगले जुमे। किन्ना रह गया? 100। 100 है जनाब। गोली कोई नहीं। समान चुको रल के मैं अंदरों भाभी नूं चुका। इकबाल टाउन ना याद कराओ। क्यों? ਸੌ ਬੰਦੇ ਤੁਸੀਂ ਪੈਸੇ ਦੇਣੇ ਨੇ ਉੱਥੇ। ਤੂੰ ਕਿਉਂ ਚਗੜਾ ਮਰੇ ਨਾ ਕਰ? ਬੰਦੇ ਤੇ ਗੱਲ ਹੁੰਦੀ ਪਈ। ਉਹ ਪਾਲ ਟਾਊਨ ਦਾ ਬੰਦਾ ਹੀ। ਅੱਛਾ ਗ੍ਰੀਨ ਟਾਊਨ ਦੀ ਗੱਲ ਯਾਦ ਹੈ? ਕਿਹੜੀ? ਮੈਂ ਤਾਂ ਟਾਊਨ ਹੀ ਬਦਲਦਾ ਮੇਰਾ ਕੀ। ਭਾਈ ਉਹ ਭਾਈ ਮੀਰ ਜਾਫਰ ਅਚੋਕ ਤਕੜੀਆਂ ਵੱਡੇ ਨਿਕਲ ਬਾਹਰ। ਭਾਈ ਆਸ਼ਿਕ ਮੇਰਾ ਮਕਾਨ ਖਾਲੀ ਕਰ ਦਿਓ। ਭਾਈ ਆਸ਼ਿਕ ਇੱਕ ਮਿੰਟ ਇੱਥੇ ਆ। ਟਾਈਮ ਦਿਓ ਤੁਸੀਂ ਤੱਕ ਨੂੰ। ਕਿਤੇ 10 ਮਿੰਟ ਕਿਤੇ ਮੈਂ 3 ਮਹੀਨੇ ਦਾ ਕਿਰਾਇਆ ਲੈ ਕੇ ਤੇ ਫਿਰ ਜਾਣਾ। ਆਸ਼ਿਕੋ ਇਹ ਤਾਂ ਕਾਨੂੰਨ ਦੇ ਬੰਦੇ ਮੈਂ ਆਪਣੇ ਘਰ ਕਾਤਲ ਨੂੰ ਬਣਾ ਦਿੱਤੀ। ਤੈਨੂੰ ਪਤਾ ਕੋਈ ਮੈਂ ਕੈਦੀ ਪਰਵਲ ਤੇ ਘਰ ਰੱਖਿਆ ਹੈ।
जिन्हू पहले फड़िया ओदा को कसूर सी बुजुर्ग कहता मान खुश रखा कर ये चवल ने दूजा विआह करा अस्सी पचासी साल की बुढ़ी माई हूं छह महीने का मुंडा लैके मेजर आसम वाकिफ ने मेरे मर गया चुंगल फस गई है नाई को शेव करान गया नाई इथे आके बह गया की होया कहना जी उस तरह गरम हो गए जुबान ना ले मैं मुंह दी निकली चीज नहीं खांदा फिर आंडा ले आवा यार जो मर्जी लिया अपना सीखा लाया मैनू भी तुहाडे घर गया मुद्दतां
बखशो बस कर दे बखशो जी जरूरी गल करनी तो मैं बिचे भूल गया मेनू तो गल की तेरी मां की झुगी बरकत लाई खोखे सानू ते खोखे जुगड़िया मुद तो पागल कर छोड़ा जवाब मेन अजीब अजीब करते ने पुलिस वाले गोलियां चलाउणियां सिखाउण दिया दो पुलिस वाले ने निशाना मारिया ठा ठा नहीं लगा उन्होंने कहना रोंदे गोलियां चलाउण नूं इधर फड़ाओ बंदूक बंदूक फड़ के ठा मारिया तो नहीं लगा उन्होंने कहना वेख्या तुसी इंज लाउंदे हो लतीफा सुने जिस बगैरत कहने नहीं नहीं ओके यार मैं पूछन तेरा ना की ना सट लगी दवाई खानी जाना कि नींद आई लमे पैन लगे तू लतीफा सुने जिस बगैरत कहने नहीं नहीं तेन पता किवें ठीक होने इन दोवां दी सीढ़ियां जुड़ियां अलग अलग कर तू कौन है जाना कि लम्मे पैणा सट लगी दवाई खानी ਤੁਸੀਂ ਲਤੀਫਾ ਸੁਣਿਆ ਜੀ ਜੀ ਬਗੈਰਤ ਕਹਿੰਦਾ ਨਹੀਂ ਨਹੀਂ ਸੁਣਿਆ ਓਕੇ ਮੈਂ ਸੁਣਿਆ ਸੁਣਿਆ ਡਾਕੂ ਡੂਕੀ ਕੋਈ ਨਹੀਂ ਇਹ ਕੋਈ ਡਾਕੂ ਨਹੀਂ ਇਹ ਗੁਜਰਾ ਲਿਓ ਅਡਵਾਂਸ ਖਾ ਕੇ ਦੌੜੇ ਹੋਏ ਸਾਨੂੰ ਮਾਰੋ ਨਾ ਸਾਡੀ ਕੋਈ ਇੰਤਜ਼ਾਰ ਹੈ ਉਹ ਤਾਂ ਸੁਣ ਲਓ ਸੱਟ ਲੱਗੀ ਜਾਣਾ ਕਿਤੇ ਲੰਮੇ ਪੈਣ ਲੱਗੇ ਦਵਾਈ ਖਾਧੀ ਹੋਰ ਲਤੀਫਾ ਸੁਣਿਆ ਜਿਸ ਬਗੈਰਤ ਕਹਿੰਦਾ ਨਹੀਂ ਨਹੀਂ ਤੁਸੀਂ ਸੁਣਿਆ ਸਾਰੇ ਇਹਨਾਂ ਨੂੰ ਕੁੱਟੋ ਕਿਉਂਕਿ ਇਹਨਾਂ ਨੇ ਕਿਹੜਾ ਸਾਨੂੰ ਮਾਰਨਾ ਇਹਨਾਂ ਨੇ ਹੱਥ ਬੱਧੇ ਨੇ ਮਾਰੋ ਮੈਨੂੰ ਵੀ ਦੋ ਇਕੱਠੇ ਸਾਨੂੰ ਮਾਰ ਰਹੇ ਹੋ ਸਾਡੇ ਹੱਥ ਖੋਲੋ ਫਿਰ ਤੁਹਾਨੂੰ ਦੱਸਾਂਗੇ ਇਹਦੇ ਸਿਆਣੇ ਹੱਥ ਖੋਲ ਕੇ ਅਸੀਂ ਮਾਰ ਖਾ ਲਈਏ ਓਏ ਹੱਥ ਖੋਲੋ ਫਿਰ ਤੁਹਾਨੂੰ ਦੱਸਾਂਗੇ ਦਵਾਈ ਖਾਣੀ ਸੱਟ ਲੱਗੀ ਜਾਣਾ ਕਿਤੇ ਤੂੰ ਲਤੀਫਾ ਸੁਣੇ ਜਿਸ ਬਗੈਰ ਕਹਿੰਦਾ ਨਹੀਂ ਓਕੇ ਸੱਟ ਲੱਗੀ ਬਾਈ ਇਹ ਪਤਾ ਕਰ ਦਵਾਈ ਖਾਣੀ ਟਿੱਡੀਆਂ ਵਧਾਉਂਦੇ ਆ ਮਾਰਨੇ ਡਾਕੇ ਵਧਾਈ ਢਿੱਡ ਫਿਰਦੇ ਆ ਸਾਡੇ ਤਾਂ ਢਿੱਡ ਵਧਾਇਆ ਵੀ ਮੁੱਦ ਤਾਂ ਹੋ ਗਈਆਂ ਚੌਧਰੀ ਸਾਹਿਬ ਦੇਖਿਆ ਤੇ ਨਹੀਂ ਹੋਈਆਂ ਚੌਧਰੀ ਸਾਹਿਬ ਤੁਹਾਨੂੰ ਮੁੱਦਤਾਂ ਹੋ ਗਈਆਂ ਗੈਰਤ ਦੀ ਰੋਟੀ ਖਾਦੇ ਆ ਕਿਉਂ ਜਾਣਾ ਕਿਤੇ ਸੱਟ ਲੱਗੀ ਲੰਮੇ ਪੈਣਾ ਤੂੰ ਲਤੀਫਾ ਸੁਣਿਆ ਜਿਸ ਬਗੈਰਤ ਕਹਿੰਦੇ ਨਹੀਂ ਆਹੋ ਸੁਣਿਆ ਬਕਵਾਸ ਕੇ ਬੈਠਾ ਕਿ ਸੱਤਰੋਂ ਪਹਿਲੇ ਦੋ ਮੁਜਰਮ ਮਾਰ ਛੱਡੇ ਹੁਣ ਤਾਂ ਮੁਜਰਮ ਮਾਰਿਆ ਸਾਨੂੰ ਮੁੱਦਤਾਂ ਐ ਛੜ ਤੂੰ ਤਾਂ ਮੁੱਤਾ ਹੋ ਗਿਆ ਡਾਂ ਮੈਨੂੰ ਫਦਾ ਹੁਣ ਗੱਲ ਕਰ ਕਿਹੜੀ ਆਈਟਮ ਲੈ ਕੇ ਆਇਆ ਤੂੰ
सट लगी ने दवाई खाती है चुक ल गया मेनू क्यों मारन डे सन चुकी नी जाने रंग खराब होया सारा चल हुण जा किसी से 50 ले लेते हो किसी से 100 ले लेते हो मैं तुम लोगों को पूछ लेता हूँ ऊपर से फोन करवाऊंगा मैं नीचे वाला खराब है सर मैं देख लूंगा तुम लोगों को तुसी सची मुची दे पुलिस वाले हो मैं होर देख लूंगा तुसी सची मुची दे पुलिस वाले हो होर मैं इथे टैली नार दे सीमा देन आया शैतान बाहर कड़ी है थले नारे पाए जे जनाब अफसर मैं तुम्हें बताऊंगा अभी नहीं बताऊंगा बताऊंगा अभी ठहरो तुम्हें तुम्हें पता चल जाएगा अभी लगता है कोई सीरियस आदमी है क्या तू कातिल है तू अंदर जा मेरी क्यों रिकवरी पानी चल अच्छा जी मेरे कातिल कह गया कि मैंने भी तुझे डर भाई तुसी वाकई पुलिस वाले आहो ते और के कैमरे दी सफाई है केड़े पुलिस वाले हो किसी लेडीज दी कमीज पाई तुसी बकवास ना कर सानू कमीजा पाए ये लोग क्या हो गए ये लोग मेरे क्यों आगे आ जाना जब देखो तब धूप आती है ना तो फिर बारिश भी आती है तू झगड़ा किधर है झगड़ा किस करता है पागल हो तुम लोग मैं तुम्हें सबको सबको देख लूंगा अरे पागल है कि साबुन खांडा है मैं इधर रहना ही नहीं हूं मैं सूरज से चले जाना है टूट गए आज मेरे दिल से तार शरबत ठंडा दिल बहार की करे मैं उड़े चले रहना नहीं मैं सूरज से चले जाना सूरज तो गर्मी होती मैं रात को जाऊंगा अफसर छोटे मालक मालक ये टीवी वाले मेरे पीछे बड़े क्यों वो किसने ले लिया तमीज सीधी गल करो
चोरी पागल नहीं मां कोई ना जी पागल चोरी साहब की करना पे तू पागल तू पागल तेरा प्यो भी पागल पागल ने दो ना मलंगी के डेरे मलंगी की गल होंगी पकाना के मलंगी ची आलू पालो सर मलंगी जरा हार के रहा नहीं बंदा ठीक है उन्होंने जरा बदमाश है मोटा गया उस खाना खराब तो ने बड़ा काम खराब किया जेड़ा उन्होंने हार के कोलों लंघता उन्होंने किसी की बरातं लुट लेंगे ठीक है जी किसी के घर डाके मारते हैं बड़िया भैड़िया हरकत करते हैं ला तू भूल जा उन्होंने पता नहीं उन्होंने ला के थानेदार घेड़ा लगा खड़ा मेरा नाम मालक है मालक मलंगी दे डेरे ते मारना डाका ठीक छापा मारना भूल जाता जनाब छापा मारना बनाओ खुसरा पलकां दे चिमटा वजा के जिहड़ा तू एवें करके कर लैणा ओने ते मेरा कलेजा कड्डिया ठुमका वड्डा तेरी ठुमकी है अपना ठुमका वेखना है तेरा नहीं पता है तुझे नचना ही है ए ठीक नच ले ओ डाकू ने मैं खुसरा बन के जावा बुरकी बुरकी नहीं हाथा नहीं मेरी ओ कोई बात नहीं कोई बात है मेनू नहीं आराम आंदा चोरी साहब की तनख्वाह मिलती ना ए नाच के सारे पैसे साडे को ले लेंदा लाए तनख्वाह नाच के वहां मर गया सानू भी डांस देखे मुझ तो हो गईया तुसी ਉਹ ਸੁਤਾ ਰਹਿਣਾ ਤੂੰ ਹਾਂ ਚਲੋ ਆਪੇ ਨੱਚਦੀ ਹੋ ਚੱਲ ਨਾਲ ਚੱਲ ਅਸੀਂ ਜਾਣੇ ਆ ਮੈਂ ਪਤਾ ਕੀ ਅਸੀਂ ਓਏ ਕੋਈ ਨਹੀਂ ਦੱਸੀ ਇੱਕ ਕੱਲਾ ਜਾਸੀ ਉੱਥੇ ਖੁਸਰਾ ਬਣ ਕੇ ਉੱਥੇ ਨਸੇ ਚ ਆਪਣੀ ਇੱਜ਼ਤ ਦੀ ਹਿਫਾਜ਼ਤ ਕਰਸੇ ਹਾਂ ਠੀਕ ਹੈ ਨਾ ਆਪ ਕਹਿ ਲੈ ਆਪ ਕਹਿ ਲੈ ਕੀ ਕਹਿੰਦੀ ਕਹਿੰਦੀ ਜੇ ਨਹੀਂ ਨੱਚਦਾ ਤੇ ਮੈਂ ਸ਼ੁਰੂ ਹੋਵਾਂ ਤੂੰ ਗੱਲ ਕਰਨ ਵਾਲੀ ਮੈਂ ਇਸ ਵਾਸਤੇ ਪੁਲਿਸ ਚ ਭਰਤੀ ਆਇਆ ਖੁਸਰਾ ਬਣ ਕੇ ਘਰ ਚ ਚਲਾ ਜਾ ਮੈਂ ਉੱਥੇ ਘਰ ਚ ਜਾਵਾਂ 40-50 ਡਾਕੂ ਨੇ ਬੁਰਕੀ ਬੁਰਕੀ ਨੇ ਇਸੇ ਵਾਲੀ ਖਾਨਾ ਖਰਾਬਾਂਗੇ खुसरा बन के टुट जा मैं जिंदगी च कभी खुसरा नहीं बनया बल्कि बंदा नहीं बनया हाय हाय अजीब गल है यार अल्लाह को रहम मंगो तुसी कोई क्या हुआ नाके ते किधर ड्यूटी ला दियो मेरी तुसी या तुसी मैनू किधर वैसे मिनिस्टर साहब दे नाल ला दियो हां जी तुसी दा ऐसा कर डाकू दी कार च चला जा वो भी खुसरा बन के दसो वो डाकू एडे शरीफ बंदे होण ते कारां च रहण अगले तो तुम्हें चले जाना चाहिए ना अल्लाह तुहाडी करके तुसी कौन हो जी जी मैं तुहाडे अफसर दी पैन सर yes? उसे अपने प्राण समझाओ ना हाँ। अबे को किड़ी गलत गल दे उथे ते खुसरा चला जाए डाकू ने ਉਹ ਤਾਂ ਬਦਤਮੀਜ਼ ਹੁੰਦੇ ਨੇ ਉਹ ਤਾਂ ਗਾਰਾਂ 'ਚ ਰਹਿੰਦੇ ਨੇ ਖਬਰੇ ਕਦੋਂ ਕਦੋਂ ਦੇ ਗਾਰਾਂ 'ਚ ਰਹਿੰਦੇ ਨੇ 4-4 ਸਾਲ 5-5 ਸਾਲ ਹੋ ਗਏ ਨੇ ਗਾਰਾਂ 'ਚ ਉਹਨਾਂ ਨੂੰ ਪਰ ਮੇਰੇ ਉਹਨਾਂ ਨੂੰ ਕੀ ਤਮੀਜ਼ ਔਰਤ ਕੀ ਹੁੰਦੀ ਖੁਸਰਾ ਕੀ ਹੁੰਦਾ ਉਹਨਾਂ ਆਸੇ ਤੇ ਮੈਂ ਹਿਮਾ ਮਾਲ ਨਹੀਂ ਹੁੰਦਾ ਅਗਰ ਤੂੰ ਕਾਮਯਾਬ ਹੋ ਕੇ ਵਾਪਸ ਆ ਗਏ ਤਾਂ ਮੈਂ ਤੁਮਸੇ ਸ਼ਾਦੀ ਕਰ ਲੂੰਗੀ ਔਰ ਅਗਰ ਤੂੰ ਮਰ ਗਏ ਤਾਂ ਮੈਂ ਕਿਸੇ ਹੋਰ ਸੇ ਕਰ ਲੂੰਗੀ ਉਹ ਪਤਾ ਨਹੀਂ ਮਾਰਦੇ ਵੀ ਕਿ ਨਹੀਂ ਮਾਰਦੇ ਪਤਾ ਨਹੀਂ ਕਿਹੋ ਜਿਹੇ ਡਾਕੂ ਨੇ ਨਹੀਂ ਉਹ ਸ਼ਰੀਫ ਡਾਕੂ ਹੋਣਗੇ ਕਿਸ ਤਰ੍ਹਾਂ ਮਾਰ ਲੈ ਸ਼ਰੀਫ ਡਾਕੂ ਹੋਣਗੇ ਡਾਕੂ ਵੀ ਕਦੀ ਸ਼ਰੀਫ ਹੋਏ ਨੇ ਉਹ ਤੁਮੇ ਦੇ ਕੇ ਸ਼ਰੀਫ ਹੋ ਜਾਏਗੇ ਨਾ ਨਹੀਂ ਨਾ ਸ਼ਰੀਫ ਹੁੰਦੇ ਜਿਹੜੇ ਰਹਿਣ ਹੀ ਪੱਥਰਾਂ 'ਚ ਡਹਿਣ ਇੱਥੇ ਖੂਬਸੂਰਤ ਪੱਥਰ ਦੇ ਲੋਨੇ ਨਾ ਉਹਨਾਂ ਦੇ ਖਾਨਾ ਖਰਾਬ ਦੇ ਪੁੱਤਰਾ ਤੂੰ ਖੁਦ ਦੇਖਣਾ ਕਿ ਤੂੰ ਖੁਸਰਾ ਬਣ ਕੇ ਜਾਓਗੇ ਨਹੀਂ ਖੁਦ ਨਾ ਕਰੋ ਮੇਰੇ ਦਿਲ ਤੇ ਛੁਰੀਆਂ ਚੱਲਦੀਆਂ ਨੇ ਪਤਾ ਨਹੀਂ ਉੱਥੇ ਖਾਂਦੇ ਕੀ ਨੇ ਚਲੋ ਬੰਦੇ ਦੀ ਖੁਰਾਕ ਦਾ ਪਤਾ ਹੋਵੇ ਬੰਦਾ ਅੰਦਾਜ਼ਾ ਲਾ ਲੈਂਦਾ ਕਿ ਇਹਦੀ ਇਹੋ ਜੀ ਖੁਰਾਕ ਹੈ ਥੋੜਾ ਜਿਹਾ ਵਰਤਾਓ ਘੱਟ ਕਰੇਗਾ ਡਾਕੂ ਕੱਚੇ ਗੋਂਗਲੂ ਖਾ ਉਹਨਾਂ ਦੀਆਂ ਸਿਹਤਾਂ ਬਣੀਆਂ ਹੋਣੀਆਂ ਨੇ ਖਾਣਾ ਖਰਾਬਾਂ ਦੀ ਤਾਂ ਕੁਝ ਵੀ ਨਹੀਂ ਹੋਗਾ ਤੁਹਾਨੂੰ ਸਿਰਫ ਠੁਮਕਾ ਮਾਰਨਾ ਹੈ ਬਸ ਤੁਹਾਨੂੰ ਕੁਝ ਨਹੀਂ ਨਾ ਹੁੰਦਾ ਸਾਨੂੰ ਪੁੱਛੋ ਜਿਹਨਾਂ ਨੂੰ ਹੁੰਦਾ
मत बज जाती है मन। देखो इतनी खूबसूरत तुम्हारी कमर है, इतनी खूबसूरत तुम्हारी बॉडी है, कमर नहीं ना फिर कमरा हो जाना। तुम क्यों नहीं, तुम फिक्र मत करो, मैं हूं ना तुम्हारे साथ। तुसी धक्के नाल मेरे नाल रल गए, मैं वापस आना मुड़ के तू ओदी भैण बन के कहवे इसने मुझे छेड़ा, फिर मैनू इत्थे लम्मा पवाया होवे। तू आप समझ नहीं रहे मेरी बात, जब तुम डांस करोगे ना तो मैं तुम्हारे साथ साथ रहूंगी ओथे गार दे विच। गार में? हां तुम बच के आ जाओगे ना फिर। जब बच के आवांगा तो फिर ये केड़ा ऑप्शन है, मतलब तुसी मेरे कोलो केड़ा एटा पतला लैण डए हो कि पहले मैंने को पुठे जे मास्ते भेजण डए हो, ओथे मैं बच के आ गया। ठीक है जी बच गया, तो तू मेरी जना बचया तो मैं गया, तो फिर मैंने किसी का तो बनना है ना। देखो मेरी गल सुनो, चलो फर्ज कीता, फर्ज कीता मैं ओथे चला गया, ठीक है, डाकुआं दे कोल गया, ठीक है जी, ओए उन्होंने शराफत दा मुजारा कीता मेरे नाल, कोई समझदे हो ना, मुंह मैंने निकलदा पिया मेरे ते अखां जान लग गया जो ओथे होणा। नहीं कुछ नहीं होता, सब अच्छा होगा। हाँ चलो ठीक है, अच्छा डाकुओं ने मैंने कुछ नहीं किया, किया? मैं नहीं जाना। हाँ? मैं नहीं जाना, डाकुओं को घोड़े भी होंगे ने होते लता मार लेते खाना का। ये घोड़िया ना तेरा की काम है? मेरा कोई काम नहीं ना, घोड़िया ने मेरे ना काम निकल आया, तो फिर गलती मार दी मेरा तो मुंह गया ना, मुड़ के मैंने कहने नौकरी से रखना। तुम इतने खूबसूरत हो के वहां से आओगे? खूबसूरत उत्तों खुसरा बन के जाना, औरत वाला समान पा के सारा कुछ, तो कोई बात नहीं ना, तुम जाकर देखो एक बार, जाके देखो ट्राई करके देखो। एक करी मैं ट्राई करके देखा, एक उन्होंने ट्राई मारी मैंने मारिया सिर्फ, मेरी क्लच प्लेटा उठ गई, कौन जिम्मेदार? वो मैं हूँ ना जिम्मेदार। अच्छा गल छोड़ो, फर्ज कीता मैं उधर चला गया, चले गए मैं उधर कामयाब होके वापस आ गया। जब मैं वापस आ गया वहां आते फिर तुम्हारी गुस्ताखी की यही सजा है, या तो अपनी जुबान काट कर जमीन पर फेंक दो, या फिर अपने किराए के इन पांव को हरकत में लाकर इतना नाचो, इतना नाचो कि साढ़े अगले पिछले सारे कर्जे उतर जाएं। ए मकी कहता नहीं, बल्कि इतना नाचो, इतना नाचो कि तुम्हारी हड्डियां घुंघरू की तरह बजने लगे। नाचो तवार, नाचो। नाम लेना है तो कोई नया लो, गाली देनी है तो कोई नई दो। बस यही गाला कटनी ना जिहड़े साढ़े वड्डे सानू कटदे रहे ने, खलो मत। मारना है तो जुल्म से ज्यादा ताकतवर बन के आओ, जुल्म करे तो तकदीर की लाठी लेके आओ। लाठी उन कार पुल ना मन ताडे घर ही ना बड़ा मैं तू की मंजी थले लाठी फेरनी। वृक्ष देखना है हां तो आंखों में छोटी मोहब्बत बसा के लाओ। जाओ जाओ जाओ, बड़ा पारा हाथ है तेरा, तू कुलचे दे नहीं लांदी रही किधर, तेरा पेड़ा दर्द में चपेट मार देती है जदों भी तू आनी है गल करने ली। खामोश जाओ, अपनी सूरत बदल के आओ, मुझे इस सूरत से नफरत है, नफरत। जाओ, मेरी नजरों से दूर हो जाओ। हाँ। समझ नहीं आती, हे तवायफ जो भी मेरे ख्याल च आती है मैं चपेड़ा मार के चले जाती है। लाला की गल ही हला लाला, की होया बड़ा परेशान बैठा है। ओए नाच के दो तवाफा फड़ लिया, तेज पत्तियां ली के हल्की पत्तियां ली। मैं कहना तू इथे ले आ सेपरेटली ते इथे मिक्स कर लवांगे। लाला होया की है? होना की है, मैं जदों भी कल्ला बैठना, मैं जदों भी सोना, मेरे खाबा च तवाफ आ जांदी है। तू अपनी भैन नु समझांदा क्यों नहीं? भैया करो वड्डे पर्दे आ डाकू आ। की गल है छोटे पर्दे आ बगैरता। लाला जदों दा डाकू बनया की हो गया? भुक्या मर गया, फाकया मर गया। ओए होया की ओ मिनी डाकू? मैं एक होटल ते रोटी खान गया। अच्छा 100 रुपया बिल बन गया फेर? मैं 50 रुपए दिते, कहंदा 100 दे, मैं कहा डाकू आ, कहंदा साले केड़ा डाकू, ਉਹਨੇ ਮੇਰੇ ਕੋ ਸਾਰੇ ਹੋਟਲ ਦੇ ਭਾਂਡੇ ਧੁਆਏ ਨਹੀਂ ਲਾਲਾ। ਤੇਰੇ ਨਾਲ ਤੇ ਬੜੀਆਂ ਟ੍ਰੈਜਡੀਆਂ ਹੋਈਆਂ ਨੇ। ਮੈਂ ਕੀ ਦੱਸਾਂ, ਮੈਂ ਮੁੰਡਾ ਸਾ ਮਾਰ ਕੇ ਫਜਰ ਦੇ ਡਾਕਾ ਮਾਰਨ ਗਿਆ। ਅੱਛਾ ਮੈਨੂੰ ਇੱਕ ਬੰਦਾ ਵੇਖ ਕੇ ਕਹਿੰਦਾ ਚੌਧਰੀ ਆ ਗੱਲ ਚੰਗੀ ਨਹੀਂ, ਸਵੇਰੇ ਵੀ ਕੂੜਾ ਉੱਥੇ ਪਿਆ ਰਿਹਾ। ਉਹ ਤੈਨੂੰ ਲੋਕੀ ਡਾਕੂ ਦੀ ਬਜਾਏ ਚੂੜਾ ਸਮਝਣ ਲੱਗ ਗਏ ਨੇ। ਮੈਨੂੰ ਫਜਰ ਦਾ ਡਾਕੂ ਕਹਿਣ ਲੱਗ ਪਏ ਨੇ। ਮੈਂ ਇੱਕ ਘਾਟ ਡਾਕਾ ਮਾਰਨ ਗਿਆ, ਘਮਿਆਰਾਂ ਦੇ ਘਾਟ ਡਾਕਾ ਮਾਰਨ ਗਿਆ, ਛਾਤੀ ਤੇ ਚੜ੍ਹ ਕੇ ਮੈਂ ਥੱਲੇ ਛਾਲ ਮਾਰੀ, ਮੈਂ ਖੋਤੇ ਦੇ ਉੱਤੇ ਡਿੱਗ ਪਿਆ। मैं अगे अगे खोता पिछे पिछे, मैं अगे अगे खोता पिछे पिछे, मैं एक गली च वड़ गया, गली अगो बंद सी। फिर वो गली खुली के नहीं खुली? मेरा मतलब है कि तेरी जान किवें छुट्टी? लाला तन की दसा, फिर मैं खुसरिया ने घाट डाका मारन गया। केड़िया जगह ते डाके मारने शुरू करते ने? उन्होंने क्या कर दियो, उन्होंने मेरा नाला कर दिता। मैं ओ डाकू हां जिदी अपनी भैन चुकी गई है। घबराना क्यों है, लाहौर दे देगा, टेंशन ना ले मेरे दोस्त डाकू। ओ मेरी भैन चुकी गई है, मेरी भैन चुकी गई, ओ मेरी भैन चुकी गई है, मेरी भैन चुकी गई।
ਚਟਣ ਵਾਲਾ ਲੂਣ ਮਿੱਠੀ ਹੈ ਨਾ ਇਹ ਕੁੜੀ ਬੜੀ ਚਲਾਕ ਹੀ ਲਾਲਾ ਅੱਛਾ ਇਹ ਕੱਲ ਮੈਨੂੰ ਗਾਣਾ ਸੁਣਾਉਂਦੀ ਸੀ ਕਿਹੜਾ ਮੇਰਾ ਐਸਾ ਬਟਨ ਦਬਾ ਦੇ ਮੇਰੀ ਘੰਟੀ ਖੜਕੇ ਵੇ ਉਹ ਸਾਨੂੰ ਕੀ ਪਤਾ ਤੇਰਾ ਚੋਰ ਸੱਚ ਕਿੱਥੇ ਹੈ ਕੁੜੀ ਨੂੰ ਰਲ ਕੇ ਫੜ ਲੋਗੇ ਪੁੱਛੇਗਾ ਤੇ ਕਹਿਣਾ ਕੁੜੀ ਦੀ ਗਲਤੀ ਹੈ ਇਹ ਕੌਣ ਹੈ ਮੈਂ ਡਾਕੂ ਹਾਂ ਹੋਰ ਮੈਂ ਕਹਿਣਾ ਕਾ ਪਰੇ ਹੱਟ ਕੋ ਕੀ ਖੜੇ ਹੋਣਾ ਮੇਰੇ ਕੋਲ ਹੈ ਕਿੱਥੇ ਖੜੇ ਹੋਏ ਪਰੇ ਹੱਟ ਕੇ ਇਹ ਗੱਲ ਆੜੀ ਡੇ ਰੋਣ ਡਈ ਸੀ ਉਹ ਕਿਉਂ ਮੈਂ ਕਿਹਾ ਕੀ ਹੋਇਆ ਕਹਿੰਦੀ ਮੇਰਾ ਕਿਸੇ ਨੇ ਪਰਸ ਕੱਢ ਲਿਆ ਮੈਂ ਕਿਹਾ ਜਦੋਂ ਤੇਰਾ ਪਰਸ ਕੱਢਿਆ ਤੂੰ ਫੜਿਆ ਨਹੀਂ ਕਹਿੰਦੀ ਮੈਨੂੰ ਕੀ ਪਤਾ ਸੀ ਉਹਨੇ ਪਰਸ ਹੀ ਕੱਢ ਲੈਣਾ ਐ ਬਦੋ ਉੱਠ ਕੇ ਮਰ ਗਿਆ ਕਿਤੇ ਐ ਲਾਲਾ ਇਹਦਾ ਨਾਮ ਕਿਹਦਾ ਹੈ ਲਾਲਾ ਐ ਤੇਰਾ ਜੋੜੀ ਕੈਸੀ ਹੈ ਉਹ ਬਾਟਲ ਨਹੀਂ ਕਹਿੰਦੇ ਉੱਤੋਂ ਸੁੱਟ 9 ਨੰਬਰ ਜੋੜੀ ਕਿਆ ਉੱਤੋਂ ਸੁੱਟ 9 ਨੰਬਰ ਜੋੜੀ ਉੱਤੋਂ ਸੁੱਟ 9 ਨੰਬਰ ਜੋੜੀ ਹਾਂ ਨਹੀਂ ਇਹ ਪੁੱਤਿਆਂ ਦੇ ਆ ਪੁੱਤਰਾ ਦੇਖ ਕੇ ਸਿਰ ਕੈਸੀ ਜੋੜੀ ਹੈ ਤੁਹਾਡਾ ਨਾਂ ਕੀ ਬ੍ਰੋਕਰ ਬੌਂਡ ਬਣਾਉਣ ਦੀ ਜੀ ਭੈਣ ਤੂੰ ਕੀ ਕਹਿੰਦਾ ਫਿਰਨਾ ਮੈਂ ਕੀ ਦੱਸਾਂ ਜੋ ਮੇਰੇ ਨਾਲ ਹੋਇਆ ਕੀ ਹੋਇਆ ਉਹ ਮੇਰੀ ਭੈਣ ਚੁੱਕੀ ਗਈ ਉਹ ਮੇਰੀ ਭੈਣ ਚੁੱਕੀ ਗਈ ਉਹ ਮੇਰੀ ਭੈਣ ਚੁੱਕੀ ਗਈ ਸ਼ੁਕਰ ਕਰਿਆ ਕਰ ਸ਼ੁਕਰ ਕਰਿਆ ਕਰ ਇਸ ਜ਼ਮਾਨੇ 'ਚ ਤੇਰੀ ਭੈਣ ਚੁੱਕੀ ਗਈ ਹੈ ਇਹ ਕੋਈ ਮਾਮੂਲੀ ਜੀ ਗੱਲ ਨਹੀਂ ਹਾਂਜੀ ਉਹਦੀ ਪੰਜ ਕੀ ਕਹਿੰਦਾ ਤੂੰ ਉਹ ਹੱਥ ਗਿਆ ਹੈ ਓਏ ਮੱਖੀਆਂ ਵਾਲੇ ਗੁੜ ਮੁਝੇ ਕਹਿ ਰਹੇ ਹੋ ਤੂੰ ਲੈ ਹੱਸ ਉਹ ਤੇਰੇ ਮੂੰਹ ਪੰਜਾਬੀ ਚੰਗੀ ਨਹੀਂ ਲੱਗਣ ਦੀ ਤੂੰ ਲਾਂਦੀ ਉਰਦੂ ਨੂੰ ਮੂੰਹ ਮਾਰ ਲਿਆ ਯੂ ਇਡੀਅਟ ਨਾ ਸੈਂਸ ਹੈਲੋ ਤੇ ਮੈਂ ਸੰਜੇ ਤੁਮ ਕਿੱਥੇ ਬਾਤ ਕਰ ਰਹੇ ਹੋ ਮੈਂ ਇੱਕ ਚੂੜੇ ਨਾਲ ਗੱਲ ਕਰ ਰਿਹਾ ਭਾਜੀ ਬਸ ਮੈਂ ਕਦੀ ਗਰੂਰ ਨਹੀਂ ਕੀਤਾ ਤੂੰ ਕਦੀ ਗੌਰ ਵੀ ਨਹੀਂ ਕੀਤਾ ਤੁਹਾਡਾ ਨਾਂ ਕੀ ਹੈ ਜੀ ਮਿੱਠੀ ਇਹ ਮਿੱਠਾ ਪਾ ਕੇ ਹੈ ਜੀ ਪੂਰਾ ਕਰ ਲੈ ਕੀ ਨਾਂ ਹੈ ਜੀ ਮਿੱਠਾ ਪਾ ਕੇ ਮੇਰਾ ਨਾਂ ਮੈਂ ਨਿਜ਼ਾਮ ਖੱਪ ਪਾ ਕੇ ਹਾਂਜੀ ਕੀ ਨਾਂ ਦੱਸਿਆ ਮਿੱਠੀ ਮਿੱਠਾ ਪਾ ਕੇ ਮੇਰਾ ਨਾਂ ਹੈ ਕਾਲੂ ਗੁੜ ਪਾ ਕੇ ਵੈਸੇ ਏਡੀ ਆਲਾ ਚੂੜੀ ਮੈਂ ਪਹਿਲੀ ਵਾਰੀ ਵੇਖੀ ਬਸ ਕੀ ਕਰੀਏ ਹਾਲਾਤ ਨੇ ਦੇਖੋ ਇਹਨੂੰ ਸਾਡਾ ਲੁੱਟਿਆ ਮਾਲ ਆਪਣੇ ਦੇ ਇਸਤੇਮਾਲ ਕਰ ਕਰਕੇ ਆਪ ਨਵੇਂ ਨਵੇਂ ਕੱਪੜੇ ਪਾਉਣ ਲਈ ਮੈਂ ਕਿਹਾ ਗੱਲ ਸੁਣ ਅੰਦਰ ਸਰਦਾਰ ਦੀ ਗਾਰ ਦੀ ਨੇ ਚੰਗੀ ਤਰ੍ਹਾਂ ਸਫਾਈ ਕਰਕੇ ਆ ਉਹਨੇ ਨਹੀਂ ਤੇ ਨਰਾਜ਼ ਹੋਣਾ ਨਰਾਜ਼ ਹੋ ਹਾਂ ਕਿਥੇ ਨੇ ਆ ਸਰਦਾਰ ਅੰਦਰ ਹੈ ਜੀ ਸਰਦਾਰ ਓਏ ਮੈਂ ਕਿਹਾ ਸਰਦਾਰ ਸਰਦਾਰ ਓਏ ਉਹ ਮੇਰਾ ਸਾਈਕਲ ਲੱਭ ਗਿਆ ਜੀ ਔਰ ਤਲਾਬ ਰਿਆ ਜੀ ਸਰਦਾਰ ਤੂੰ ਡਾਕੇ ਤੇ ਕਿਉਂ ਨਹੀਂ ਗਿਆ ਤੁਹਾਨੂੰ ਤੇ ਪਤਾ ਸਰਦਾਰ ਮੈਨੂੰ ਸੌਣ ਦੀ ਆਦਤ ਹੈ ਬਾਕੀ ਸਾਰੇ ਡਾਕੂ ਮੈਂ ਡਾਕੇ ਤੇ ਭੇਜ ਦਿੱਤੇ ਨੇ ਲੇਕਿਨ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ ਮੈਂ ਜਦੋਂ ਵੀ ਸੌਣਾ ਵਾ ਮੇਰੀ ਖਾਬ 'ਚ ਤੋਹਫ ਕਿਉਂ ਆਉਂਦੀ ਔਰ ਤੂੰ ਸੌਣਾ ਹੀ ਕਿਉਂ ਹੈ ਜੇ ਤੂੰ ਸੌਣਾ ਤੇ ਖਾਬ ਕਿਉਂ ਵੇਖਣਾ ਜੇ ਖਾਬ ਵੇਖਣਾ ਤੇ ਤੇਰੀ ਖਾਬ 'ਚ ਤੋਹਫ ਕਿਉਂ ਆਉਂਦੀ ਹੈ ਜੇ ਤੋਹਫ ਆਉਂਦੀ ਹੈ ਤੇ ਤੂੰ ਮੁਜਰਾ ਕਿਉਂ ਨਹੀਂ ਵੇਖਦਾ ਓਏ ਤੂੰ ਰਾਤ ਨੂੰ ਕਿਧਰੇ ਦੁੱਧ ਕੁੰਗਰੂ ਪੀ ਕੇ ਤੇਰੀ ਸੌਂਦਾ ਪਿਛਲੇ ਜਨਮ ਚ ਤੇਰੀ ਮਾਂ ਦਾ ਨਾਮ ਰੋ ਜਾਨ ਦਾਤ ਨਹੀਂ ਸੀ ਓ ਸਰਦਾਰ ਮੈਂ ਮੁਜਰਾ ਸਿਰਫ ਇਸ ਕਰਕੇ ਨਹੀਂ ਵੇਖਦਾ ਕਿ ਮੇਰੀ ਆਦਤ ਦੇ ਖਿਲਾਫ ਹੈ ਸਾਨੂੰ ਪੈਸੇ ਚੁੱਕਣ ਦੀ ਆਦਤ ਹੈ ਮੁਜਰੇ ਚ ਦੇਣੇ ਪੈਂਦੇ ਨੇ ਬਾਤ ਕਰੋ ਹਾਂ ਅਸੀਂ ਡਾਕੂਆਂ ਚੁੱਕ ਲੈਦਰ ਨਹੀਂ ਹੈ ਆ ਮੁਟਿਆਰ ਕੌਣ ਹੈ ਇਸ ਦੇ ਪਿੱਛੇ ਹਟ ਜਾ ਜੇ ਸਰਦਾਰ ਨੇ ਸਾਹ ਪਿੱਛੇ ਬੱਚੀ ਮਾਰਨੀ ਹੈ ਬੱਚੀ ਮਾਰ
आए अपने मां ना दसो ओए कदी मरिया ने चंगे भले साइंसदान का पुत्र हो के केहो जिया गल्लां करन दे मतलब है तेरा मैं साइंसदान हां हां तू नहीं तेरा प्यो साइंसदान है ओ किसरा जिने दो पिलरां ते एडा वड्डा प्लाजा खड़ा कीता है ए प्लाजा हां कोई दुकान चाहिदी है एक बेसमेंट दी खाली लल्ला एग्जास्ट भी लगा फक फका फक ए मैं कह ए बेसमेंट दी ते नहीं कोई गोदाम चाहिदा पीछे करके पीछे ए पीछे गोदाम की करना है नहीं बांस रखने ने वो प्लाजे च बम बज गया तू बांस ओ चला ए साडे आपस दा मामला है तुसी कौन हो एथे की करन दे हो ओ तन्नू सुनदा नहीं बया मैं सरदार हूं कोई चूड़ा नहीं कुड़िए घबरा ना ना घबरा ओए कुड़ी नु ना दस दे किधरे ओए कुड़ी किड़ी पोली है ओनू पता ही नहीं मैं की करन दे और कुड़ी कब घबराना नहीं क्यों बिल्कुल नहीं घबराना कुड़ी क्यों सरदार अजे काफी पीछे वे अजे ते सरदार की पता है बुलबुले निकलन समझ तुन्नी मैं नहर च छाल मारी सी बुलबुला भी निकलिया सी मगर किसे स्याने ने कहा तुन्नी नहीं मैं समझ गया फिर वो पेंचर होना है आप बहुत दबा जाए ए मैं पेंचर ना मेरे हाथ से की आर्डर है जी ओए बक ना ओए वेस्ट इंडीज दिया बटा बल्कि तू कुड़िया तू कौन है ते डाकुओं दी कछार च की करन रही है तनु पता है कि कई साल हो गए ने डाकू कर नहीं गए ते तू इथे फिरन रही है तेरिया भी चीकां कढ़ाना मैं वजूद वड्डा हो गया हुण तैनूं डाक्टर को दवाई लैण जांदा डाक्टर तैनूं वेख के तेरा नुस्खा ही अजीब तरीके नाल लिखदा मसलन तीन छप्पड़ सीरप पैंती बोरियां नेवल जीन दिया टीका भी तेनू सरिंज च भर के नहीं लाने दिया बांस अगे सूआ बंद के पिस्ते हुंदी उत्थे साडी ठीक है जवान बंदे आ एक अद्धी गोली खा लीए ते अंदर जाके राह लभना शुरू हो जांदी मैं जाणा किधर सरदार तू ज सरदार इधरों भी तू ही है मैं क्या मेरी गल सुन सारे डाकू डाका मारन चले गए ने और डाका एक भी साडा काम साधू तेरी कब्र भी मेरे पुत्र दे नाल ही बने या, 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 या। ओ बल्ले आ चातर माइए दो बोतलां दा नशा कर दित्ता या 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 ओए किसे आखरी कुत्ते दे आ पुत्रा ए आखरी कुत्ते दा पुत्र है हां ते पहले दी रात तुसी हो हां अपने हथी बनाया तुसी इहदे ते कब्जा करना चाहुंदे जो
मंजी चुक के पिछले अंदर जाओ बोता पैन दिया चला जा बाहर जा चला जा बकवास ना करो ज्यादा मैं मालिक है इतो दा लो तेरी नानी अल्लाह बख्शे जो घरों तैयार होके निकलती सी पूरा महला उठ के खलो जांदा सी और थू थू करदा एदे ते बकवास ना करो मालिक सानू जो मर्जी कर नानी नु कुछ ना कर ओ पिस्टन बड़ी शरीफ और एटी नेक सी जो भी बीयर पी लेंदी सी मेरी लत्ता कुटदी सी वाह वाह ਇਹਦੇ ਚ ਕੋਈ ਸ਼ੱਕ ਨਹੀਂ ਨਾਨੀ ਵਰਗੀ ਸ਼ਰੀਫ ਔਰਤ ਮੈਂ ਨਹੀਂ ਵੇਖਣੀ ਵਾਹ ਉਹਨਾਂ ਨੂੰ ਕਹਿਣਾ ਨਾਨੀ ਜੀ ਬੈਠੋ ਉਹਨਾਂ ਨੇ ਲੰਮਿਆ ਪਏ ਆ ਜਦੋਂ ਵੀ ਜਾਣਾ ਉਹਨੇ ਦੁੱਧ ਪਿਆਣਾ ਲੱਸੀ ਪਿਆਣੀ ਜੂਸ ਪਿਆਣਾ ਬਾਅਦ ਚੋਂ ਪਹਿਲੇ ਕੀ ਤੁਹਾਡੇ ਪਹਿਲੇ ਕੰਮ ਸ਼ਾਮ ਕਰਵਾਉਂਦੀ ਸੀ ਨਾ ਹੈ ਕੰਮ ਸ਼ਾਮ ਕਰਵਾਉਂਦੀ ਸੀ ਆ ਜਾਓ ਵੇ ਸਾਧੂ ਤੇਰੀ ਕਬਰ ਵੀ ਮੇਰੇ ਪੁੱਤਰ ਦੇ ਨਾਲ ਹੀ ਬਣੇ ਮੈਂ ਤੇਰਾ ਖਾਨਾ ਖਰਾਬ ਹੋ ਜੇ ਮੈਂ ਮਰੇ ਅੱਲਾ ਕਰਕੇ ਮੈਂ ਤੇਰਾ ਬੇੜਾ ਗਰਕ ਹੋਵੇ ਤੇਰੇ ਟੁੱਟਣ ਹੱਥ ਤੇਰਾ ਮਰੇ ਖਾਨਦਾਨ ਨਾ ਮਰਾਦਾ ਮੈਂ ਮੇਰੇ ਪੁੱਤਰ ਨੇ ਕੀ ਕਸੂਰ ਕੀਤਾ ਸੀ ਕਿਸ ਗੱਲੋਂ ਮਾਰਿਆ ਨਾ ਮਰਾਦਾ ਕੀ ਕਸੂਰ ਕੀਤਾ ਸੀ ਕੀ ਕਸੂਰ ਕੀਤਾ ਸੀ ਮੈਂ ਤੈਨੂੰ ਕੀ ਪਤਾ ਹੈ ਜੀਨਾ ਬਾਵਾ ਦੇ ਜਵਾਨ ਪੁੱਤਰ ਮਰ ਜਾਣ ਉਹਨਾਂ ਦੀਆਂ ਮਾਵਾਂ ਤੇ ਜਿਉਂਦੀਆਂ ਹੀ ਮਰ ਜਾਂਦੀਆਂ ਨੇ ਮੁੰਡਾ ਮਰਿਆ ਇਹਦਾ ਵੱਡੇ ਬੁਖਾਰ ਨਾਲ ਇਹਨੇ ਇਲਜ਼ਾਮ ਮੇਰੇ ਤੇ ਲਾਤਾ ਚਲੋ ਮੁਫਤੀ ਨੂੰ ਮਸ਼ਹੂਰੀਆਂ ਕਿਹੜੀਆਂ ਮਾਰੀਆਂ ਨੇਗੀਆਂ ਓ ਜਾ ਚਲਾ ਜਾ ਚਮਗਾਦੜ ਦੇ ਮੂੰਹ ਆ ਯਾਰ ਥੂ ਇਹਨੇ ਸਦਾ ਜਾਣਾ ਸੀ ਓਏ ਡਾਕੂ ਡਾਕਾ ਮਾਰਨ ਗਏ ਨੇ ਸਾਰੇ ਡਾਕੂ ਡਾਕਾ ਮਾਰਨ ਜਾ ਚੁੱਕੇ ਨੇ ਸਦਾ ਅਜੇ ਤੱਕ ਕਿਉਂ ਨਹੀਂ ਆਏ ਅੱਪਾ ਜੀ ਅੱਪਾ ਜੀ ਸਲਾਮ ਅਲੈਕੁਮ ਵਾਲੇਕੁਮ ਸਲਾਮ ਤੁਸੀਂ ਬਾਹਰ ਕਿਉਂ ਆਈਆਂ ਹੋ ਤੀਓ ਅੱਪਾ ਜੀ ਸਾਨੂੰ ਦੱਸ ਦਿਓ ਕਦੋਂ ਤੱਕ ਅਸੀਂ ਅਜ਼ਾਦ ਕੈਦ ਰਵਾਂਗੇ ਜਦੋਂ ਤੱਕ ਤੁਹਾਡੀਆਂ ਮੁੱਛਾਂ ਨਹੀਂ ਨਿਕਲ ਆਉਂਦੀਆਂ ਆ ਫੱਕ ਨਾ ਦਲਾਵ ਰਿਆ ਪੁੱਤਰ ਇਹ ਜੇਲ ਨਹੀਂ ਇਹ ਇੱਜ਼ਤ ਦੀ ਉਹ ਘਾਰ ਹੈ ਜਿੱਥੋਂ ਤੁਹਾਡੀਆਂ ਡੋਲੀਆਂ ਟੁਰਨਗੀਆਂ ਤੇ ਤੁਸੀਂ ਆਪੋ ਆਪਣੇ ਘਰ ਚਲੇ ਜਾਓਗੇ ਆ ਦਲਾਵ ਰਿਆ ਜੀ ਸਰਦਾਰ ਔਰ ਪੈਣਾ ਨੂੰ ਵੇਖ ਕੇ ਤੂੰ ਨੀਲੀ ਕਿਉਂ ਪਾ ਲਈ ਏ ਮੇਰੀਆਂ ਸਕੀਆਂ ਨੇ ਨਾ ਉਤੋਂ ਮੈਂ ਬਗੈਰਤ ਆਦਮੀ ਇਹ ਬਕਵਾਸ ਕਰਨਾ ਪਿਆ ਉਹ ਤੇਰੀਆਂ ਧੀਆਂ ਨੇ ਇਸ ਕਰਕੇ ਭੈਣਾ ਭੂਣਾ ਸਮਝ ਲਈ ਤਾਂ ਕਿਧਰੇ ਜ਼ਿੰਨੀ ਖਾਨੇ ਚ ਇਹ ਤੁਹਾਡੀ ਵਜ੍ਹਾ ਤੋਂ ਮੈਂ ਬਿਸਤ ਹੋਣ ਦੇ ਕਿਉਂ ਅੱਬਾ ਜੀ ਅਸੀਂ ਕੀ ਕੀਤਾ ਤੁਸੀਂ ਗਾਰ ਚ ਰਹਿੰਦੀਆਂ ਆ ਮੇਕਅਪ ਜ਼ਰਾ ਘੱਟ ਕਰਿਆ ਕਰੋ ਕੀ ਹੋ ਗਿਆ ਲਾ ਮਾਫੀ ਦਵੇ ਬਸ ਧੀਆਂ ਤੁਸੀਂ ਬਣੀਆਂ ਠੀਕ ਹੈ ਬਸ ਅੱਬਾ ਜੀ ਕੀ ਮਤਲਬ ਅੱਲਾ ਨੇ ਤੈਨੂੰ ਧੀਆਂ ਦਿੱਤੀਆਂ ਨੇ ਨਾ ਸ਼ੁਕਰਾ ਕਿਉਂ ਹੋਣ ਦੇ ਔਰ ਨਾ ਸ਼ੁਕਰਾ ਕਾਲਾ ਬਿਸਤ ਕਰਾਉਣੀਆਂ ਰਹਿੰਦੀਆਂ ਨੇ ਕੀ ਮਾਠੀਆਂ ਹੋ ਕੇ ਰਿਆ ਕਰੋ ਓਏ ਦਲਾਵ ਰਿਆ ਜੀ ਸਰਦਾਰ ਤੂੰ ਕਿਉਂ ਨੀਵੀਂ ਪਾ ਲਈ ਏ ਸਰਦਾਰ ਜਿਨ੍ਹਾਂ ਭਰਾਵਾਂ ਦੀਆਂ ਪੈਣਾ ਜਵਾਨ ਹੋਣ ਉਹਨਾਂ ਨੂੰ ਸਿਰ ਚੁੱਕ ਕੇ ਨਹੀਂ ਤੌਣ ਸੁੱਟ ਕੇ ਜ਼ਿੰਦਗੀ ਗੁਜ਼ਾਰਨੀ ਚਾਹੀਦੀ ਆ ਨਹੀਂ ਆ ਚੱਲਿਆ ਜਿਨ੍ਹਾਂ ਭਰਾਵਾਂ ਦੀਆਂ ਪੈਣਾ ਜਵਾਨ ਹੋਣ ਉਹਨਾਂ ਨੂੰ ਸਿਰ ਸੁੱਟ ਕੇ ਨਹੀਂ ਸਿਰ ਚੁੱਕ ਕੇ ਟੁਰਨਾ ਚਾਹੀਦਾ ਕਿਤੇ ਦੁਨੀਆ ਵਾਲੇ ਲੁੱਟ ਦਾ ਮਾਲ ਸਮਝ ਕੇ ਉਹਨਾਂ ਨੂੰ ਲੁੱਟ ਨਾ ਲੈਣ ਜਿਹੋ ਜਿਹੀ ਤੂੰ ਗੱਲ ਕੀਤੀ ਹੈ ਸਰਦਾਰ ਤੇਰੇ ਵਰਗੇ ਬੰਦੇ ਨੂੰ ਜਲਸੇ 'ਚ ਹੀ ਗੋਲੀ ਵੱਜਦੀ ਆ ਮੇਰਾ ਮਤਲਬ ਹੈ ਕਿ ਬਹੁਤ ਅੱਛੀ ਗੱਲ ਕੀਤੀ ਆ ਤਲਾਬ ਰਿਆ ਆ ਕੁੜੀਓ ਜੀ ਅੱਬਾ ਜੀ ਜਾਓ ਅੰਦਰ ਜਾ ਕੇ ਕੋਈ ਖਾਣ ਪੀਣ ਦਾ ਬੰਦੋਬਸਤ ਕਰੋ ਕੀ ਪਕਾਣਾ ਅੱਬਾ ਜੀ ਆ ਕਦੂ ਲੈ ਜਾਓ ਕੀ ਪਕਾਣਾ ਅੱਬਾ ਜੀ ਅੱਜ ਇਹੀ ਪਕਾ ਲਓ ਕਾਫੀ ਦਿਨਾਂ ਤੋਂ ਹਰਾਮ ਨਹੀਂ ਖਾਦਾ ਆ ਹਰਾਮ ਖਾ ਕੇ ਨਾ ਹਾਂ ਮੁੜ ਕੇ ਠੰਡਾ ਪਾਣੀ ਵੀ ਪੀ ਲਈ ਕੂਲਰ ਭਰਿਆ ਈਜ਼ੀ ਥੱਲੇ ਬਹਿ ਕੇ ਟੂਟੀ ਖੋਲ ਕੇ ਛੱਪੜ ਛੱਪੜ ਝੂਠ ਬੋਲਣ ਦੇ ਆ ਖਾਲੀ ਕੂਲਰ ਅੰਦਰ ਪਿਆ ਭਰਿਆ ਵੱਡਾ ਕੂਲਰ ਚਲੋ ਜੇ ਨਹਾਣਾ ਹੋਵੇ ਦੇ ਇੱਧਰ ਆ ਜੀ ਗੀਜ਼ਰ 'ਚ ਤੱਤਾ ਪਾਣੀ ਆ ਰਿਹਾ ਯਾਰ ਤੂੰ ਛਾਲੇ ਕਢਵਾਏਗਾ ਮੈਨੂੰ ਚਲੋ ਅੰਦਰ ਕੁੜੀਓ ਅੱਛਾ ਅੱਬਾ ਜੀ ਰਿਆਨਾ ਤੇ ਫਰਜ਼ਾਨਾ ਜੀ ਭਾਈ ਜਾਨ ਤੁਹਾਡੇ ਇੱਕੇ ਤੇ ਲਾਣਤ ਹੈ ਕਿਉਂ ਭਾਈ ਜਾਨ ਮੈਨੂੰ ਇੱਟਾ ਟਕਾ ਕੇ ਭੈਣ ਕਿਉਂ ਕਹਿਣ ਡਈ ਹੋ ਕਿ ਤੁਹਾਨੂੰ ਆਪਣੇ ਆਪ ਤੇ ਯਕੀਨ ਨਹੀਂ ਕੀ ਮਤਲਬ ਬਸ ਮੈਂ ਤੁਹਾਡੀਆਂ ਸ਼ਕਲਾਂ ਦੀ ਸ਼ਨਾਖਤ ਕਰਨੀ ਸੀ ਕਿਉਂ ਯਾਰ ਕੋ ਨੇਰੇ ਚ ਤੁਹਾਨੂੰ ਹੀ ਨਾ ਨਾ ਘੇਰ ਕੇ ਖਲੋਤਾ ਹਾਂ ਆ ਸਹੀ ਏ ਕੋਈ ਰਾਤ ਬਰਾਤ ਤੇ ਤੁਸੀਂ ਮੱਥੇ ਲੱਗ ਜਾਓ ਪਛਾਣ ਜਾਵੇ ਨਾ ਕਿ ਪਹਿਣਾ ਨੇ ਨਾ ਯਾਰ ਕਰਨ ਅੱਬਾ ਜੀ ਸਾਡੇ ਭਰਾ ਨੇ ਆ ਤੀਆਂ ਕਾਦੀਆਂ ਫਾਸਟ ਬੋਲਰ ਲੱਗਣ ਡੇ ਨੇ ਜੀ ਅੱਲਾ ਮਾਫੀ ਆ ਤੇ ਮੇਰੀ ਧੀ ਲੰਮੀ ਐਡੀ ਏ ਹਾਂ
ਇਹਦੀਆਂ ਲੱਤਾਂ ਵਢਾ ਵੀ ਦਿਓ ਤੇ ਸੜ ਤੋਂ ਲੰਮੀ ਉਹ ਫਾਸਟ ਬੋਲਣ ਲੱਗਣ ਡਈ ਹੈ ਬੈਟਸਮੈਨ ਲੱਗਣ ਡਈ ਹੈ ਹਾਂ ਤੈਨੂੰ ਨਹੀਂ ਪਤਾ ਕਿ ਨਸੀਮ ਵਿੱਕੀ ਸਾਹਿਬ ਆਪਣੀ ਕਿਤਾਬ 'ਚ ਫਰਮਾਉਂਦੇ ਨੇ ਕਿ ਅਗਰ ਔਰਤਾਂ ਦੀ ਟੀਮ ਬਣ ਜਾਵੇ ਇਹਨਾਂ ਔਰਤਾਂ ਦੀ ਤੇ ਇਹਨਾਂ ਦੀ ਕਮੈਂਟਰੀ ਬੜੀ ਹਾਸੇ ਵਾਲੀ ਹੋਣੀ ਕਿਸ ਤਰ੍ਹਾਂ ਅੱਜ ਪੀਨੋ ਨੇ ਬਹੁਤ ਅੱਛੀ ਡਿਲੀਵਰੀ ਦੀ ਗੁੱਡ ਲੈਂਥ ਸੇ ਬਾਲ ਕੋ ਉਠਾ ਕੇ ਖਿਲਾੜੀ ਕੇ ਸੀਨੇ ਪੇ ਮਾਰਾ ਆਜ ਮੁੰਨਾ ਸਾਰਾ ਦਿਨ ਭੂਖਾ ਰਹੇਗਾ ਚੱਲ ਓਏ ਆ ਗੇਂਦ ਜੀ ਵੱਜ ਗਿਆ ਆ ਉਹਨੂੰ ਪੁੱਛ ਕੋਡਨੀ ਮਾਰਸ਼ ਦੇ ਸਾਲੇ ਨੂੰ ਆਜ ਨਸਰੀਨ ਸਕੋਰ ਨਹੀਂ ਕਰ ਸਕੇਗੀ ਕਿਉਂ ਕਿਉਂਕਿ ਡਾਕਟਰ ਨੇ ਇਹਨੂੰ ਨਸਣ ਤੋਂ ਮਨਾ ਕੀਤਾ ਹੈ ਮਨਾ ਕਿਉਂ ਕੀਤਾ ਮੈਂ ਕੀ ਮੇਰਾ ਚੱਲ ਸਾਰੇ ਪੈ ਜਾ ਸਰਦਾਰ ਢਿੱਡ ਤੇ ਕਪੜਾ ਪਾ ਕੇ ਰੱਖ ਹਾਲ ਚ ਬੱਚਾ ਰੋਂਦੇ ਹੈ ਸਿੱਧੇ ਹੋ ਜਾ ਓਏ ਸਿੱਧੇ ਮੈਂ ਨਹੀਂ ਹੋ ਸਕਦਾ ਕਿਉਂ ਮੈਂ ਜਿੰਨਾ ਮਰਜ਼ੀ ਸਿੱਧਾ ਹੋ ਜਾਵਾਂ ਜੀ ਰਹਿਣਾ ਮੈਂ ਤੈਨੂੰ ਅੱਜ ਨਹੀਂ ਛੱਡਾਂਗੀ ਮੋਟਿਆ ਛੱਡਣਾ ਤੇ ਮੰਮੀ ਨੇ ਸੀ ਤੈਨੂੰ ਪਰ ਗਰਮੀ ਬੜੀ ਏ ਮੇਰਾ ਨਾਮ ਡਾਕੂ ਰਾਣੀ ਓਏ ਰਾਣੀ ਏ ਡਾਕੂ ਰਾਣੀ ਏ ਤੇਰੀ ਇਹ ਚੁੱਲ੍ਹਾ ਤੂੰ ਸਾਡੇ ਡੇਰੇ ਤੇ ਆ ਕੇ ਮੇਰੇ ਸਰਦਾਰ ਨੂੰ ਕੋਈ ਧਮਕੀ ਨਾ ਵੇ ਮੈਂ ਧਮਕੀ ਨਹੀਂ ਅੱਜ ਮੈਂ ਮਾਰਾਂਗੀ ਤੈਨੂੰ ਮੈਂ ਕਤਲ ਕਰਕੇ ਜਾਵਾਂਗੀ ਤੂੰ ਗੋਲੀ ਮਾਰੇਗੀ ਮੇਰੇ ਸਰਦਾਰ ਨੂੰ ਮਾਰ ਗੋਲੀ ਜੇ ਤੂੰ ਪਿਓ ਆਪਣੇ ਦਾ ਦੁੱਧ ਪੀਤਾ ਹੈ ਓਏ ਇਹ ਪਿਓ ਦਾ ਇਹ ਪਿਓ ਜਿਹੜਾ ਬਜ਼ਾਰਾਂ ਦੁੱਧ ਲਿਆ ਕੇ ਦਿੰਦਾ ਉਹਦਾ ਹੀ ਹੁੰਦਾ ਯਾਰ ਗੋਲੀ ਵੱਜਦੀ ਹੈ ਟਿਸ਼ੂ ਟਿਸ਼ੂ ਬੰਦਾ ਮਰਦਾ ਸਰਦਾਰ ਨੂੰ ਗੋਲੀ ਵੱਜਣੀ ਸਰਦਾਰ ਨੇ ਕਰਨਾ ਠੋਸ ਡਾਕੂ ਰਾਣੀ ਓ ਡਾਕੂ ਰਾਣੀਏ ਤੇ ਮੇਰੀ ਇਹ ਕਹਾਣੀ ਹੈ ਬੜੀ ਬੱਕ ਬੱਕ ਕਰਨ ਦੇ ਖੈਰ ਖੈਰ ਹੀ ਹੈ ਅੱਲਾ ਮਾਫ ਕਰੇ ਕੀ ਅੱਲਾ ਮਾਫ ਕਰੇ ਅਸ ਵੱਡੇ ਮੁੰਡੇ ਦਾ ਪਜਾਮਾ ਪਾ ਕੇ ਤੇ ਤਿੰਗੜੀ ਫਿਰਨ ਦੀ ਸਾਡਾ ਰੂਹ ਨੇ ਬਾਦਨ ਦਸੀ ਹੈ ਬੁਲਾਵ ਰਿਆ ਜੀ ਸਰਦਾਰ ਇਹਦੇ ਨਾਲ ਜ਼ਿਆਦਾ ਬਹਿਸ ਨਾ ਕਰ ਮੇਰੀ ਬੜੀ ਪੁਰਾਣੀ ਦੁਸ਼ਮਣੀ ਚੱਲਦੀ ਇਹਦੇ ਨਾਲ ਇਹਦੇ ਨਾਲ ਦੁਸ਼ਮਣੀ ਚੱਲਦੀ ਇਸ ਮੱਕੂ ਠੱਪੇ ਨਾਲ ਇਹ ਉਹਦੇ ਤੇ ਕਿਹਨਾਂ ਆ ਕਿੰਨੂੰ ਕਹਿੰਦੇ ਆ ਮੱਕੂ ਠੱਪਾ ਤੈਨੂੰ ਕਹਿੰਦੇ ਆ ਸਰਗੋਦੇ ਦੇ ਲੈ ਲਿਆ ਸਰਗੋਦੇ ਨਾਲ ਲੈਣਾ ਕਿੰਨੂੰ ਕਹਿੰਦੇ ਆ ਕਿੰਨੂੰ ਕਹਿੰਦੇ ਆ ਦੱਸ ਜ਼ਰਾ ਅੱਜ ਮੈਨੂੰ ਕੀ ਬਚਾ ਕੇ ਕੀ ਬਚਾ ਕੇ ਉਹ ਤੂੰ ਕਿਉਂ ਆਪਣੇ ਨਸੀਬ ਨੂੰ ਠੋਕਰਾਂ ਮਾਰਨ ਲਈ ਡਾਕੂ ਰਾਣੀਏ ਤੇਰੇ ਵਰਗੀਆਂ ਔਰਤਾਂ ਦੀਆਂ ਮੁੱਛਾਂ ਨਿਕਲ ਆਉਂਦੀਆਂ ਨੇ ਵਿਆਹ ਤੋਂ ਠੀਕ ਡੇਢ ਸਾਲ ਬਾਅਦ ਖਾਵਣ ਦੇ ਕੇ ਰੋਟੀ ਰੱਖ ਕੇ ਕਹਿਣੀ ਹੁੰਦੀ ਹੁਣ ਖਾਂਦਾ ਨੀ ਮਾਮਾ ਕੀ ਚੱਕਰ ਕੀ ਹੈ ਇਹ ਤੇ ਕਿਤੇ ਬਾਅਦ ਚ ਗੱਲ ਆਉਂਦੀ ਨੇ ਇੰਜ ਦੀਆਂ ਔਰਤਾਂ ਆਪਣੀ ਸੁਹਾਗ ਰਾਤ ਨੂੰ ਆਪਣੇ ਬੰਦੇ ਨਾਲ ਲੜਨ ਡਈਆਂ ਹੁੰਦੀਆਂ ਨੇ ਇਹ ਬਾਕੀ ਕਿੱਥੇ ਨੇ ਲੈ ਉਹ ਲੱਤੇ ਲਾ ਬੇੜਾ ਧਰ ਜਵੇ ਜਿਨ੍ਹਾਂ ਨੇ ਨਿਕਾਹ ਪੜਾਇਆ ਉਹਨਾਂ ਨੇ ਵੀ ਨਾਲ ਆ ਓਏ ਉਹਨੂੰ ਪੁੱਛੋ ਨੇ ਮੇਰੇ ਨਾਲ ਕੀ ਕੀਤਾ ਸੀ ਠੀਕ ਕੀ ਓਏ ਸਰਦਾਰ ਤੂੰ ਇਸ ਡਾਕੂ ਰਾਣੀ ਨਾਲ ਹਾਂ ਕੋਈ ਟ੍ਰੈਜੇਡੀ ਸੀਨ ਹੈ ਨਹੀਂ ਓਏ ਹਾਂ ਸਰਦਾਰ ਝੂਠ ਬੋਲਣ ਡਈ ਏ ਖੁੱਲ ਕੇ ਦੱਸ ਤੂੰ ਕੀ ਕੀਤਾ ਇਹਦੇ ਨਾਲ ਓਏ ਮੈਂ ਨਹੀਂ ਦੱਸ ਸਕਦਾ ਤੈਨੂੰ ਦੱਸਣਾ ਪੈਣਾ ਵੇ ਤੂੰ ਸਾਨੂੰ ਵੀ ਇੰਜੋਏ ਕਰਨ ਦੇ ਜ਼ਿੰਦਗੀ 'ਚ ਇਹਨੂੰ ਹੀ ਪੁੱਛ ਲੈ ਮੇਰੇ ਨਾਲੋਂ ਐਵੇਂ ਡੇਢ ਕੁ ਮਨ ਛੋਟੀ ਏ ਓਏ ਸੁਣ ਓਏ ਮੈਂ ਜਦੋਂ ਅੰਨਣ ਮੁਟਿਆਰ ਸਾ ਓਏ ਉਦੋਂ ਦਾ ਵਾਕਿਆ ਹੈ ਹਾਂ ਹੋਰ ਨਾ ਸੁਣਾਂਗਾ ਫੇਰ ਮੈਂ ਸਕੂਲੇ ਜਾ ਰਹੀ ਸਾਂ ਓਏ ਤੂੰ ਸਕੂਲੇ ਪੜ੍ਹਦੇ ਨੇ ਹਾਂ ਫੇਰ ਹੱਥ 'ਚ ਮੇਰੇ ਬਸਦਾ ਸੀ ਉਦਰਿਆ 'ਚ ਬਸਦਾ ਵੀ ਸੀ ਐਨੇ ਮੇਰੀ ਅੱਖਾਂ 'ਚ ਅੱਖਾਂ ਪਾਈਆਂ ਓਏ ਜ਼ਾਲਮਾ ਇੱਕ ਜਵਾਨ ਕੁੜੀ ਦੀਆਂ ਅੱਖਾਂ 'ਚ ਅੱਖਾਂ ਪਾਈਆਂ ਨਹੀਂ ਅੱਕੇ ਕੀ ਹੋਇਆ ਫਿਰ ਮੈਂ ਨਹੀਂ ਅੱਖਾਂ 'ਚ ਅੱਖਾਂ ਪਾਈਆਂ ਤਾਂ ਮਤਲਬ ਤੂੰ ਹੀ ਕਰੈਪਟ ਹੈ ਅੱਕੇ ਕੀ ਹੋਇਆ ਏ ਮੇਰੇ ਵੱਲ ਵਧਿਆ ਏ ਤੇਰੇ ਵੱਲ ਵਧਿਆ ਮੈਂ ਇਹਦੇ ਵੱਲ ਵਧੀ ਉਹ ਮੁੰਡੇ ਕਿੱਥੇ ਨੇ ਤੁਹਾਡੇ ਜਿਨ੍ਹਾਂ ਨੇ ਤੁਹਾਨੂੰ ਛੁਡਾਇਆ ਮੈਂ ਨਹੀਂ ਹਾਂ ਇਹਨੇ ਮੈਨੂੰ ਚੁੱਕ ਕੇ ਜੀਪ 'ਚ ਸੁੱਟਿਆ ਓਏ ਲਾਂਤੀ ਆ ਇਹਨੂੰ ਚੁੱਕ ਕੇ ਜੀਪ 'ਚ ਸੁੱਟ ਲਿਆਈ ਉਹ ਕੁੱਤੇ ਦੇ ਪੁੱਤਰਾ ਤਰਜੇ ਤੈਨੂੰ ਟਟੈਨਿਕ ਦਾ ਸੀਨ ਯਾਦ ਆ ਗਿਆ
ਓਏ ਇੱਕ ਜ਼ਾਲਮਾ ਉਹ ਕੁੜੀ ਨੂੰ ਜੀਵ ਸੁਣ ਲਈ ਐਵੇਂ ਤਲਬੀ ਤਰਵਾਰ ਪਾ ਦਿੱਤੀ ਉੱਤੇ ਤਰਵਾਰ ਵੀ ਪਾ ਦਿੱਤੀ ਓਏ ਐਵੇਂ ਤੂੰ ਸਸਪੈਂਸ ਪਾਇਆ ਯਾਰ ਹਾਂ ਪਹਿਲੇ ਪੂਰੀ ਗੱਲ ਤੇ ਸੁਣ ਲੈ ਕੀ ਆਨੇ ਮੈਨੂੰ ਕੀ ਜੀ ਬਸ ਲੈ ਵੀ ਕਿਹੜੀਆਂ ਬਿੱਲੀਆਂ ਲੜਾਤੀਆਂ ਵੇ डाकू राणिए कुत्ते दी है पुत्रे की बकवास की थी तू मैं एदा पस्ता इसलिए खोया सी क्यों के मेरे बच्चे अनपढ़ ना रह जान एदे बच्चे नाल मैं अपने बच्चे पढ़ाना लिखाना चाहना सा बस तेरा वाकया खत्म हो गया हाँ। जाओ दबा जाए तो कौन है तू इंज ही जाना सी मैं कह तू ढिड च केड़ा उगार रखे है ये कन्वेंस दिती उनू कन्वेंस दिती है केड़े ते बह के चली जा मैं कह सरदार अजे तक डाकू क्यों नहीं आए मेरी परेशानी बढ़ती जा रही है तो परेशान ना हो डाकू डाका मार दी कल्ला बेशक अल्लाह तू कल्ला अलफ अल्लाह बाबा जी तुहानू रस्ते जो कोई ना ही नहीं लबा बच्चा बैठो बाबा जी बैठो अल्लाह आले ने मजाक नहीं करीदा की हाल है बुजुर्गो और साईं बादशाह अल्लाह बादशाह बेशक अल्लाह बादशाह बाबा जी ਤੁਸੀਂ ਬੜੇ ਦਿਨਾਂ ਬਾਅਦ ਆਇਓ ਖੈਰ ਤੇ ਸੀ ਮੂਰਖਾ ਤੇਰੀਆਂ ਧੀਆਂ ਜਵਾਨ ਹੋ ਗਈਆਂ ਨੇ ਬਰਕਤਾ ਜਾਣਨਾ ਵਾ ਬਾਬਾ ਜੀ ਹੁਣ ਬੁਰੇ ਕੰਮ ਛੱਡ ਦੇ ਛੱਡ ਦਿਆਂਗਾ ਬਾਬਾ ਜੀ ਸਾਰੇ ਬੁਰੇ ਕੰਮ ਛੱਡ ਦਿਆਂਗਾ ਆਪਣੀਆਂ ਧੀਆਂ ਨੂੰ ਡੋਲੀ ਚ ਪਾਲਵਾਂ ਬਸ ਐਨੀ ਕੁ ਮੋਹਲਤ ਦੇ ਦਿਓ ਮੋਹਲਤ ਹੁਣ ਮੋਹਲਤ ਹੈ ਸਜ਼ਾ ਨਹੀਂ ਫਿਰ ਸਜ਼ਾ ਹੈ ਵਕਤ ਨਹੀਂ ਰਹੇਗਾ ਜਿਸ ਮੋਲ ਚ ਤੌਬਾ ਦੇ ਦਰਵਾਜ਼ੇ ਬੰਦ ਹੋ ਗਏ ਤੇ ਫਿਰ ਦੋਜ਼ਖ ਹੈ ਤੇ ਦੋਜ਼ਖ ਦੋਜ਼ਖ ਸੀ ਮੇਰੀ ਆਖੀ ਆਖੇ ਮੇਰੀ ਆਖੀ ਆਖੇ ਮੇਰੀ ਆਖੀ ਆਖੇ ਮੇਰੀ ਆਖੀ ਆਖੇ ਲੱਗਾ ਸਰਦਾਰ ਇਹ ਤੈਨੂੰ ਪਤਾ ਬਾਬਾ ਜੀ ਨੰਗੇ ਪੈਰੀ ਕਿਉਂ ਫਿਰਨ ਦੇ ਨਹੀਂ ਇੱਕ ਦਿਨ ਇੱਥੇ ਆਏ ਸਨ ਤਿੱਲੇ ਵਾਲਾ ਖੁੱਸਾ ਪਾ ਕੇ ਅੱਛਾ ਮੈਂ ਚੁੱਪ ਕਰਕੇ ਤਿੱਲੇ ਵਾਲਾ ਖੁੱਸਾ ਚੋਰੀ ਕਰਕੇ ਲਾਖੂ ਕੋ ਵੇਚ ਕੇ ਪੈਸੇ ਲਿੱਤੇ ਉਹਦੀਆਂ ਕਿੰਨੀਆਂ ਸਾਰੀਆਂ ਚੀਜ਼ਾਂ ਲਿਆ ਕੇ ਮੈਂ ਬਾਬੇ ਨੂੰ ਵੀ ਖਵਾਈਆਂ ਆਪ ਵੀ ਖਾਧੀਆਂ ਬਾਬਾ ਮੈਨੂੰ ਕਹਿੰਦਾ ਅੱਜ ਤਾਂ ਬੜੀ ਸੇਵਾ ਕਰ ਰਹੇ ਆ ਮੈਂ ਕਿਹਾ ਬਾਬਾ ਜੀ ਤੁਹਾਡੀਆਂ ਜੁੱਤੀਆਂ ਦਾ ਸਦਕਾ ਓਏ ਇਹਦਾ ਮਤਲਬ ਹੈ ਤੂੰ ਉਸ ਦਿਨ ਜਿਹੜੀ ਦਾਵਤ ਕੀਤੀ ਸੀ ਬਾਬੇ ਦੇ ਖੁੱਸੇ ਦੇ ਥਰੂ ਬਾਬੇ ਦੀ ਜੁੱਤੀ ਵੇਚ ਕੇ ਓਏ ਡਾਕੂ ਵੇਖ ਪਹਾੜੀ ਤੇ ਚੜ ਕੇ ਕਿਉਂ ਨਹੀਂ ਆਏ ਜਾਂ ਜਾਂ ਵੇਖ ਆ ਪਹਿਲਾ ਡਾਕੂ ਆਇਆ ਬਈ ਓਏ ਅੱਜ ਕੀ ਲੁੱਟ ਕੇ ਲਿਆਇਆ ਸ਼ਦਾਦੇ 8 ਦਿਨ ਪੁਰਾਣਾ ਸਾਗ ਸੋਚਿਆ ਮਿੱਟੀ ਦੇ ਤੇਲ ਚ ਧੋ ਕੇ ਸਰਦਾਰ ਨੂੰ ਖਵਾਵਾਂਗਾ ਤੇ ਸਰਦਾਰ ਬੜਾ ਖੁਸ਼ ਹੋਏਗਾ ਓਏ ਫੱਕ ਨਾ ਓਏ ਲਾਂਤੀਆ ਬਾਕੀ ਦੇ ਡਾਕੂ ਕਿੱਥੇ ਨੇ ਸਰਦਾਰ ਇਹ ਤੈਨੂੰ ਪਤਾ ਬਾਬਾ ਜੀ ਨੰਗੇ ਪੈਰੀ ਕਿਉਂ ਫਿਰਨ ਦੇ ਨਹੀਂ ਇੱਕ ਦਿਨ ਇੱਥੇ ਆਏ ਸਨ ਤਿੱਲੇ ਵਾਲਾ ਖੁੱਸਾ ਪਾ ਕੇ ਅੱਛਾ ਮੈਂ ਚੁੱਪ ਕਰਕੇ ਤਿੱਲੇ ਵਾਲਾ ਖੁੱਸਾ ਚੋਰੀ ਕਰਕੇ ਲਾਖੂ ਕੋ ਵੇਚ ਕੇ ਪੈਸੇ ਲਿੱਤੇ ਉਹਦੀਆਂ ਕਿੰਨੀਆਂ ਸਾਰੀਆਂ ਚੀਜ਼ਾਂ ਲਿਆ ਕੇ ਮੈਂ ਬਾਬੇ ਨੂੰ ਵੀ ਖਵਾਈਆਂ ਆਪ ਵੀ ਖਾਧੀਆਂ ਬਾਬਾ ਮੈਨੂੰ ਕਹਿੰਦਾ ਅੱਜ ਤਾਂ ਬੜੀ ਸੇਵਾ ਕਰ ਰਹੇ ਆ ਮੈਂ ਕਿਹਾ ਬਾਬਾ ਜੀ ਤੁਹਾਡੀਆਂ ਜੁੱਤੀਆਂ ਦਾ ਸਦਕਾ ਓਏ ਇਹਦਾ ਮਤਲਬ ਹੈ ਤੂੰ ਉਸ ਦਿਨ ਜਿਹੜੀ ਦਾਵਤ ਕੀਤੀ ਸੀ ਬਾਬੇ ਦੇ ਖੁੱਸੇ ਦੇ ਥਰੂ ਬਾਬੇ ਦੀ ਜੁੱਤੀ ਵੇਚ ਕੇ ਓਏ ਡਾਕੂ ਵੇਖ ਪਹਾੜੀ ਤੇ ਚੜ ਕੇ ਕਿਉਂ ਨਹੀਂ ਆਏ ਜਾਂ ਜਾਂ ਵੇਖ ਆ ਪਹਿਲਾ ਡਾਕੂ ਆਇਆ ਬਈ ਓਏ ਅੱਜ ਕੀ ਲੁੱਟ ਕੇ ਲਿਆਇਆ ਸ਼ਦਾਦੇ 8 ਦਿਨ ਪੁਰਾਣਾ ਸਾਗ ਸੋਚਿਆ ਮਿੱਟੀ ਦੇ ਤੇਲ ਚ ਧੋ ਕੇ ਸਰਦਾਰ ਨੂੰ ਖਵਾਵਾਂਗਾ ਤੇ ਸਰਦਾਰ ਬੜਾ ਖੁਸ਼ ਹੋਏਗਾ ਓਏ ਫੱਕ ਨਾ ਓਏ ਲਾਂਤੀਆ ਬਾਕੀ ਦੇ ਡਾਕੂ ਕਿੱਥੇ ਨੇ ਆਂਦੇ ਗਏ ਨੇ ਆ ਸਰਦਾਰ ਜੀ ਇੱਧਰ ਤਾਂ ਵੇਖੋ ਜ਼ਰਾ ਆ ਛਾਪਰ ਭਰੇ ਨੇ ਓਏ ਤੂੰ ਕੀ ਲੁੱਟ ਕੇ ਲਿਆਇਆ ਮੈਂ ਘੰਟਾ ਲੰਗਰ ਵਾਲੀ ਲਾਈਨ 'ਚ ਲੱਗ ਕੇ ਇਹ ਦੋ ਛਾਪਰ ਭਰ ਕੇ ਲਿਆਇਆ ਲੰਗਰ ਵਾਲੀ ਲਾਈਨ 'ਚ ਲੱਗਣ ਦਾ ਤੂੰ ਬਹੁਤ ਸ਼ੌਕੀਨ ਹੈ ਆਹਾ ਇੱਕ ਦਿਨ ਲੰਗਰ ਵਾਲੀ ਲਾਈਨ 'ਚ ਲੱਗਾ ਆ ਲੰਗਰ ਵਾਲੇ ਭਾਈ ਨੂੰ ਕਹਿੰਦਾ ਭਾਈ ਲੰਗਰ ਪਾ ਦੇ ਉਹਨੇ ਤਾਂ ਸੁਣਿਆ ਨਹੀਂ ਪਿਛਲੇ ਨੇ ਸੁਣ ਲਿਆ ਉਹਦੇ ਕੋਲ ਦੋ ਛਾਪਰ ਸਨ ਹੱਥ ਫੜੇ ਉਹਨੇ ਉਹੀ ਫੜਾ ਦਿੱਤਾ ਉਹਨੇ ਲੈ ਅਸਲਾਮ ਅਲੈਕਮ ਡਾਕੂ ਪਾਇਆ ਇਹ ਡਾਕੂ ਕਿਸੇ ਦਾ ਪਾਇਆ ਨਹੀਂ ਹੁੰਦਾ ਬੇਟੇ ਦਿਨ ਨੇ ਅੱਛਾ ਡਾਕੂ ਕੀ ਹੈ ਅਜੇ ਕੋਲ ਹੈ ਗਲਥਾਂ ਤੇ ਆ ਗਏ ਮੈਂ ਗਲਥਾਂ ਤੇ ਆ ਗਏ ਇਧਰ ਆ ਨਾ ਮੈਨੂੰ ਲੱਭ ਮੌਲਾ ਦੁਨੀਆ ਦਾ ਵਾਹਦ ਬਾਦ ਤੁਸੀਂ ਬੱਚਾ ਜੀ ਦੀ ਮਾਂ ਨੇ ਕਦੀ ਚੁੰਮੀ ਨਹੀਂ ਲਈ ਆ ਦੇਖੋ ਤੇ ਆਪ ਵੀ ਖੁਸ਼ ਨਸੀਬ ਨੇ ਹਰ ਚੌਂਕ ਚ ਹਰ ਬੰਦਾ ਦੀ ਚੁੰਮੀਆਂ ਲੈਣ ਦੇ ਹੁੰਦਾ
हर बंदा कह दिया मेरा है मेरा है, बाद मेरा प्यो पिस्त हो जुतियां मारी ने साले केड़ा दिल जी आले दुआले पहाड़ बने दिल का एक्सरे करवाते ही फोटो घर ला के कहिंदा मेरा दादा शहीद हो गया ਵੀਰ ਕਹਿਣ ਦੇ ਜਿੰਦੋ ਦਾ ਮੂੰਹ ਉਹਨੂੰ ਕਹਿ ਵੇ ਖੰਜ਼ੀਰਾ ਐਵੇਂ ਹਾਜ਼ਰੀ ਹੁੰਦੀ ਹੈ ਗੱਲਾਂ ਨਾ ਪਾਇਆ ਗੱਡੀ ਨਵੀਂ ਨਾਲ ਉਹਦੀ ਬਾਹ ਵੜ ਦਿੱਤੀ ਮੈਂ ਕੋਈ ਕੀਤੇ ਕਹਿੰਦਾ ਯਾਰ ਗੱਡੀ ਇੱਕ ਹੱਥ ਹੀ ਚੰਗੀ ਰਹਿੰਦੀ ਇਹ ਕਿਹੜੀ ਇੱਕ ਹੱਥ ਵਾਲੀ ਗੱਡੀ ਸਾਰਾ ਯਾਰ ਆਪਣੀ ਬੀਵੀ ਨੂੰ ਲੈ ਕੇ ਹੀਰਾ ਮੰਡੀ ਫਿਰ ਰਿਹਾ ਸੀ ਅੱਛਾ ਮੈਂ ਕਿਹਾ ਖੈਰ ਇਹ ਕਹਿੰਦਾ ਵੇਚਣ ਨਹੀਂ ਆਇਆ ਮੁੱਲ ਆਉਣਾ ਹੈ ਮੈਨੂੰ ਮਾਫੀ ਦੇ ਦੋ ਇਹਦੇ ਪਿਓ ਦੇ ਕੋਲ ਸੀ ਇੱਕ ਖੋਤੀ ਇਹਦੇ ਪਿਓ ਕੋਲ ਖੋਤੀ ਸੀ ਉਹਦੇ ਘਰ ਬੱਚਾ ਬੱਚੀ ਹੋਣ ਵਾਲਾ ਇਹਦਾ ਪਿਓ ਖੋਤੀ ਦੇ ਕੋਲ ਖਲੋ ਕੇ ਦੁਆ ਮੰਗਣਾ ਯਾ ਅੱਲਾ ਜੇ ਖੋਤਾ ਦੇਈ ਜਾਂ ਖੋਤੀ ਦੇਈ ਯਾ ਅੱਲਾ ਜੇ ਖੋਤਾ ਦੇਈ ਜਾਂ ਖੋਤੀ ਇੱਕ ਪਤਾ ਕਰੋ ਲੱਗਾ ਕਹਿੰਦਾ ਜਾਂ ਖੋਤਾ ਹੋਣਾ ਜਾਂ ਖੋਤੀ ਹੋਣੀ ਹੋਰ ਕੀ ਹੋਣਾ ਕਹਿੰਦਾ ਨਹੀਂ ਮੈਂ ਵੀ ਚਵਲਾ ਮਾਰਦਾ ਰਹਿਣਾ ਮੈਂ ਕਿਹਾ ਮੇਰੀ ਦੁਆ ਕਬੂਲ ਹੋਈ ਹਾਂ ਮੇਰੇ ਤੋਂ ਹੀ ਦੁਆ ਕਬੂਲ ਹੋਈ ਕੀ ਹਾਂ ਐ डाकू बने गलत डाकू बने मरासी है मेनू बड़ा गुस्सा है नहाते नहीं साले अच्छा जी जिंदगी च मरासी दो बार नहाते ही एक बार जिसले दुनिया से आंदा है एक बार जिसले दुनिया तो जाता है मैं कह रहा जिसले मरासी पैदा होता है उसले नहाउंदा या जिसले मरदा है उसले नहाउंदा है असि भी ये कह रहे हैं जी जिसले आउंदा है हां या जिसले जांदा है ये अखीर अखीरली गल गलत करदा है चुके सुच वर्गा मूह है तेन मैं मार दे मैं एक मिनट ठहरो तानू इंज नहीं मार सुन लैके अपना मलप वेख के मीम जान लिया तू तो सुना पहला ए भी सुन लो कल फिल्म स्टार नादरानी आहो ओदी कब्र कोल खलो के धुप्पे पै गए इत्थे क्यों खलोता है कहंदा मैं शिनाख्ती कार्ड बनवाना है ओ नादरा वाले बनांदे ने सारे
डॉक्टर जाके डॉक्टर साहब मेरी रात मेरे तो नहीं जाती डॉक्टर कहते कुंडी आ के थोड़ा कर एक दिन मेरे घर आया एक दिन नहीं दो तीन दिन की गल एक दिन मन तो ठीक नहीं तो मैं चले चलो कोई गल एक दिन का तो मजा लाओ ना चार भरा सन महीना पूरा गाह ही नहीं आया कुछ क्यों क्यों दूसरी मंजिल से वर्कशॉप पा ली सारे ने क्यों देने ने बंद करो अंदर बंद करो एक मिनट ठहरो मैं बाल पहरा देना सी मैंने याद आ गया नहीं इधर आ मेरी गल सुनो जी वैसो मेरी गल सुनो तुसी अंदर रह रहे के हो गया बोर तुसी निकलो फगार चो बाहर जो कोई मुंडे शुंडे फसाओ जाके कोई ऐश अयाशी करो हां तड़प मेरे शरण कर मेरे मशवरे देने नहीं लोकियां ती अपना खराब कर रही है तकलीफ है छेड़ते मन गई करा पढ़ा बीमारी पड़ी है मेरा हरनिया का ऑपरेशन होया
ਹਰਨੀਆਂ ਦਾ ਵੀ ਹੋਇਆ, ਮੇਰਾ ਕੁੱਤਿਆਂ ਦਾ ਆਪਰੇਸ਼ਨ ਵੀ ਹੋਇਆ। ਕੁੱਤਿਆਂ ਦਾ? ਤੇਰੇ ਨਾਲ ਹੋਈ ਕੁੱਤਿਆਂ ਵਾਲੀ ਹੈ। ਮੈਂ ਕੁੱਤਿਆਂ ਰੱਖਦਾ ਤਾਂ ਬਾਅਦ ਵਿੱਚ ਨਾ ਆਉਂਦੀ, ਉਹਨਾਂ ਨੇ ਮੇਰਾ ਆਪਰੇਸ਼ਨ ਕਰਾ ਦਿੱਤਾ। ਅੱਛਾ ਬਕਵਾਸ ਨਾ ਕਰ ਬੋਤੀ। ਅੱਛਾ ਨਹੀਂ ਕਰ। ਹਾਂ ਅੱਗੇ ਬਿਮਾਰੀ ਹੈ, ਮੱਛਰ ਫੜਨ ਵਾਲੀ ਜਿਹੀ ਮਸ਼ੀਨ ਹੈ। ਉਹ ਤੂੰ ਵੇਲੇ ਖਲੋਤੀ ਅੰਦਰ ਹੀ ਆ ਜਾ, ਸਾਡੇ ਸਾਡੇ ਦਿਲ ਲਾ ਆ ਕੇ। ਦਿਲ ਲਾ ਜੇ ਮੇਰੇ ਰੱਬ ਨੂੰ ਪਤਾ ਲੱਗ ਗਿਆ ਨਾ, ਉਹ ਤੇ ਉੱਤੇ ਹੀ ਬਹਿ ਜਾਣਾ। ਬੜਾ ਗਰਦਨ ਦਾ ਘਾਟਾ ਪਿਓ ਖਾ ਰਿਹਾ ਆਪਾਂ ਪੁੱਤਰ। ਆਟਾ ਮੰਗ ਮੰਗ ਕੇ ਤੇ ਲਿਆ ਕੇ ਡਾਕੂ ਨੂੰ ਖਵਾਉਣ ਦੇ, ਕਹਿੰਦਾ ਮੈਂ ਡਾਕੂ ਨੂੰ ਬਿਮਾਰੀ ਬਣੇ ਚਾਰ ਖੋਤੇ ਨਹੀਂ ਆਪਣੇ ਦੇ ਡਾਕੂ ਨੂੰ। ਨਹੀਂ ਖੁਸ਼ੀ ਹੈ, ਮੇਰੀ ਗੱਲ ਸੁਣ, ਤੇਰਾ ਨਾਂ ਕੀ ਹੈ? ਮੇਰਾ ਨਾਂ ਬਬਲੀ। ਬਬਲੀ? ਮੇਰਾ ਨਾਂ ਬਬਲੀ, ਉਹਦਾ ਨਾਂ ਯਬਲੀ। ਤੇਰਾ ਕੀ ਟੈਨਸ਼ਨ ਹੈ ਤੈਨੂੰ? ਕਹਿੰਦਾ ਤਾਂ ਕੀ ਟੈਨਸ਼ਨ ਹੈ ਤੈਨਾ? ਸਾਫ ਲੱਗਦਾ ਨਸਰ ਚ ਰੋਟੀ ਦੀ ਭੈਣ। ਕਿਸੇ ਦੀ ਭੈਣ ਨਹੀਂ? ਕਿਰਾਇਆ ਸਮੋਸੇ ਦਾ ਪੇੜਾ ਖਾਣਾ ਖਰਾਬ। ਆਓ ਜੀ ਆਓ, ਤੁਸੀਂ ਕਿਹੜੇ ਕੰਮੇ ਆਇਓ? ਫੇਰ ਸਜ਼ਾਦੀਏ, ਫੇਰ ਸਜ਼ਾਦਿਆ, ਬੜੀ ਖੁਸ਼ ਹੈ ਕਿ ਦਿਹਾੜੀ ਲੱਗੀ ਆ। ਤੂੰ ਆ ਗਿਆ ਲੱਗ ਜਾਏ ਕਿਉਂ ਨੇ, ਸਾਡੇ ਕੋਲੋਂ ਕੀ ਮਿਲਣੀ ਸੋਏ ਦੁਆਵਾਂ ਤੋਂ। ਲੈ ਤੂੰ ਅੱਗੋਂ ਤਾਂ ਦੁਆ ਸਕਣਾ ਹੈ ਨਾ। ਬੜੀਆਂ ਖੋਚਲਾ ਹੋ ਗਈਆਂ ਸਾਰੀਆਂ ਗੱਲਾਂ, ਕੋਈ ਯਾਦ ਕਰ ਲਈਆਂ ਸਾਲੀਆਂ ਨੇ, ਬਹੁਤ ਤੇਜ਼ ਹੋ ਗਈ ਹੈ ਮਾਂ। ਖਬਰਦਾਰ ਇਹੋ ਜਿਹੀ ਗੱਲ ਕੀਤੀ ਬਾਬਿਆਂ ਦੇ ਰੋਦੇ ਤੁੜਾਉਣ ਵਾਲੀ ਹੈ। ਖਬਰਦਾਰ ਮੁੰਡਿਆਂ ਦੇ ਨਹੀਂ ਟੁੱਟਦੇ, ਮੁੰਡਿਆਂ ਦੇ ਨਹੀਂ ਟੁੱਟਦੇ, ਮੁੰਡੇ ਬੜੇ ਰਾਜ਼ੀ ਨੇ। ਕੋਠੇ ਤੇ ਮੇਰੇ ਨਾਲ ਟੀਵੀ ਲਾ ਕੇ ਸੁੱਤਾ, ਮੈਂ ਉੱਥੋਂ ਚੋਰ ਟੀਵੀ ਲੈ ਗਿਆ, ਕਹਿੰਦਾ 100,000 ਰਿਮੋਟ ਲੈਣਾ ਹੈਗਾ, ਫੜ ਲਾਂਗੇ। ਪੇਂਡੂ ਸੀ, ਅੱਛਾ ਇਹਦੇ ਪਿਓ ਨੇ ਲਿਆ ਨਵਾਂ ਨਵਾਂ ਪੱਖਾ ਪਿੰਡ ਦਾ, ਮੈਂ ਵਾਕਿਆ ਸੁਣਾ ਲਾਂਗਾ ਇਹਨਾਂ ਦਾ। ਅੱਛਾ ਨਵਾਂ ਨਵਾਂ ਪੱਖਾ ਲੈ, ਚਲੋ ਨਿਕਲ ਜਾਓ, ਕਾਰ ਬੰਦ ਕਰਨ ਦਾ ਟਾਈਮ ਹੋ ਗਿਆ।
उर्ली मेरी परली तेरी निकल जा लैके गैटअप लाओ ना तो सोना ही मेरा उसने भी गुजारा हो जाना बाबा बेटा गुजारा नहीं तू है ही इतना जोगा एक मिनट भी शरीफा च कट सकिया वे बड़ा शरीफ चटियाई कंजरासी मुबारकबाद बंब अगे कुछ नी ट्रेन का खाली इंजन वेख के पुछी पीती डब्बे कितने छो बैठो पिछले डब्बे कह सड़ दो अगे लंघे दवाओ अगे बस कर दे तेन मैं सुई चबोनी है तेन दर्द नहीं होनी तू वेख के कह वाहन कौम है जिन्हें कभी अपना तमाशबीन नहीं वेखिया किधरों हो गए किधर निकल जाते इन्हों की कीड़िया गिनन दया होंगे सरदार कमाल परसों घर गया अपनी बीवी ने कहा टीवी ऑन कर उन्हें फड़ के ऑन कर दिता बादल है उठ के टीवी नहीं ठीक कर मर्जी टीवी वाल कर मुबारक हो तेरा खसम वापस आ गया सच्चे एक्शन तेरे औरतां वाले ने कटिंग तेरी अगले मोर्चियां दे मरन वाली है तेरा दिल की कहंदा है मेरा दिल की कहंदा तेरा दिल है क्या मतलब पहला पेड़ा तर्ज वे तेरी ओन सीधी मेरे गुर्दे च बची हुआ वे तेरी ते फिटिंग ठीक नहीं बगैरता तेरे गुर्दे अगे जिस घोड़े पा घोड़ा ही पै जाता घोड़े आहो बड़ा बहादुर जी तो डाका मरन जाता बंदूक लैके नहीं जाता बंदे उत्ते पै जाता चल तो दौड़ सोनी गड्डी लग रही है डॉलेंस मिनटो मिनट ठंडा करे कमरा सिर सड़ा दौड़
ਕੀ ਹੋ ਰਿਹਾ? ਕੁਛ ਨਹੀਂ ਜੀ, ਭੁੰਡੀ ਕਰ ਰਹੀ, ਮੇਰਾ ਮਤਲਬ ਤਰੀਕੇ ਦੱਸ ਰਹੀ ਸਾਂ। ਹਾਂ, ਮੈਂ ਅੱਖ ਦੀ ਕੂਰੀ ਪਾਵਾਂ ਤੇ ਟੋਟੇ ਟੋਟੇ ਕਰ ਦਿਆਂ, ਮੈਂ ਇੱਕ ਸਾਲ ਇਹਦੇ ਨਾਲ ਰਵਾਂ ਤੇ ਛੋਟੇ ਛੋਟੇ ਕਰ ਦਿਆਂ। ਓਏ ਬੱਕ ਨਾ ਓਏ ਕਤੂਰਿਆ, ਕੀ ਹੋਇਆ ਜੀ? ਹਾਂ ਕੀ ਹੋ ਰਿਹਾ? ਕੁਛ ਨਹੀਂ ਭਾਜੀ, ਐਂ ਬਸ। ਹਾਂ, ਮੈਂ ਤੁਹਾਨੂੰ ਗੋਲੀ ਮਾਰ ਦਿਆਂਗਾ। ਮੈਂ ਨਹੀਂ ਆ ਮੂਰਖਾ, ਇਹਨਾਂ ਨੂੰ ਗੋਲੀ ਨਾ ਮਾਰ, ਬਲਕਿ ਤੇਰੀ ਬੇਤਰੀ ਸੱਚੇ ਕਿ ਆਪਣੀ ਧੀਆਂ ਦੀ ਸ਼ਾਦੀ ਇਹਨਾਂ ਨਾਲ ਕਰ ਦੇ। ਨਹੀਂ ਬਾਬਾ ਜੀ, ਇਹ ਮੇਰੀ ਇੱਜ਼ਤ ਦਾ ਸਵਾਲ ਹੈ। ਕਿਹੜੀ ਇੱਜ਼ਤ ਦੀ ਗੱਲ ਕਰ ਰਿਹਾ? ਇਨਸਾਨ ਜਿਹੜੀ ਫਸਲ ਬੀਜਦਾ ਉਹੀ ਵੱਢਦਾ। ਓਏ ਤੂੰ ਸਾਰੀ ਜ਼ਿੰਦਗੀ ਪਾਪਾਂ ਦੀ ਫਸਲ ਬੀਜੀ ਹੈ, ਸਾਰੀ ਜ਼ਿੰਦਗੀ ਪਾਪ ਕਰਦਾ ਰਿਹਾ, ਆ ਹੁਣ ਅੱਲਾ ਕੇ ਫਰਿਆਦ ਕਰ, ਗੜਗੜਾ ਔਰ ਕਹਿ ਅੱਲਾ ਅਦਲ ਕਰੇ ਤੇ ਥਰ ਥਰ ਕੰਬਣ, ਉੱਚੀਆਂ ਸ਼ਾਨਾਂ ਵਾਲੇ ਹੂੰ ਫਸਲ ਕਰੇ ਤੇ ਬਖਸ਼ੇ ਜਾਵਣ, ਮੇਰੇ ਜੇ ਮੂਕਾ ਲੈ ਹੂੰ, ਐ ਅੱਲਾ ਮੈਨੂੰ ਮਾਫ ਕਰ ਦੇ, ਐ ਅੱਲਾ ਮੈਨੂੰ ਮਾਫ ਕਰ ਦੇ, ਐ ਅੱਲਾ ਮੈਨੂੰ ਮਾਫ ਕਰ।